इंडिया न्यूज़ पंजाब देख रहे हो तुसी, मैं हाँ थोड़े नाल गुरप्रीत सिंह। अज असी चर्चा करांगे उस विषय ते जो कि सारा दिन सुर्खियां दे विच रहा, पर सर्वोच्च अदालत, देश की सर्वोच्च अदालत यानी कि सुप्रीम कोर्ट दे विच उसते लेके जो है एक फैसला सामने आया। जी हाँ, गल कर रहे हैं पंजाब विधानसभा के बजट इजलास की, जिसनों के मंजूरी मिल गई है राज्यपाल दे वलों दी, राज्यपाल दे वकील दे वलों दी जो है सुप्रीम कोर्ट दे विच जानकारी दित्ती गई, जिस दे विच कहा गया कि असी तां विधानसभा सैशन रोकण की कोई गल ही नहीं कही सी, असी तां सिर्फ कानूनी सलाह लैण की गल कही सी। उस तो बाद सुप्रीम कोर्ट दे विच जो सुनवाई हुई, चीफ जस्टिस ऑफ इंडिया की बेंच वालों यह सुनवाई की गई, जिस दे विच उन्होंने दोहां धिरां नूं, पंजाब सरकार नूं ते राज्यपाल नूं, दोहां धिरां नूं लैके कुछ टिप्पणियां कीतियां ने। पंजाब सरकार नूं इह कहा कि धारा 167B के तहत यानी आर्टिकल 167B के तहत जो है जे राज्यपाल कोई जानकारी मंगते ने तो उन्होंने जानकारी दिती जाए, जानकारी देने दे विच कोई दिक्कत नहीं होनी चाहिए, तो मुख्यमंत्री राज्यपाल नूं जवाब देने दे लई पाबंद ने, तुसी मर्यादा दे विच रह के जवाब दिओ, यह भी कहा गया है। इस दे नाल ही राज्यपाल दे वकील जो सन उन्होंने भी यह हदायत दिती गई है, उन्होंने भी लैके टिप्पणी की गई है कि जे कैबिनेट कोई सैशन बुला लेंदी है, कैबिनेट दे वलों दी सैशन नूं हरी झंडी दे दित्ती गई है, तो फिर गवर्नर जो ने कैबिनेट दे डिसीजन नूं लैके पाबंद ने, यानी कि उन्होंने कैबिनेट दा डिसीजन जो है वह मनना पवेगा। पर सवाल यह भी ने कि आखिर यह तकरार शुरू ही क्यों हुई, कानून की कुछ कहिंदा, इस दे बारे च भी गलबात करांगे। राज्यपाल दा इतराज किन्ना क जायज़ सीगा ते सैशन दे लई आखिर जो है अदालत दा सहारा क्यों लेना पिया, कि पंजाब सरकार कोई भी सरकार होवे कि उसनू सैशन सदन का कोई हक नहीं है। सो ये काफ़ी सारे सवाल ने जिन्हां दे उत्ते चर्चा करांगे। सो सुप्रीम कोर्ट दे विच अहम टिप्पणियां जो ने वो कीतियां गईयां ने। तुहानू दस दईए कि सैशन जो है 3 मार्च नूं ही होवेगा, जिस तरह के नाल कैबिनेट वालों मंजूरी दित्ती गई सी, हालांकि राज्यपाल ने उदों जो है जो पंजाब के गवर्नर ने बनवारी लाल पुरोहित उन्होंने सैशन उदों मंजूरी देने तो इनकार कर दिता सी। उन्होंने क्या किया सीगा कि मैं इस दे उत्ते जो है कानूनी सलाह लवांगा, जिस तो बाद पंजाब सरकार दे वलों दी सुप्रीम कोर्ट का रुख किया गया, पंजाब सरकार दे वकील वालों जो है टिप्पणियां दित्तियां गईयां, जो कुछ किया गया, जो दलीलां दित्तियां गईयां, उस दे विच यही किया गया कि गवर्नर जो ने वो गलत तरीके दे नाल काम कर रहे ने, वो पंजाब सरकार नूं परेशान कर रहे ने, परेशान करन दा काम उन्हां वालों किया जा रहा है, वो संविधान की पालना नहीं कर रहे। इस पूरे मुद्दे पर गलबात करने लिए साडे नाल खास मेहमान जो ने वो जुड़ चुके हैं, पहला उन्हां दा रुख करते हैं। साडे नाल श्रोमणी अकाली दल वालों एडवोकेट परमबीर सिंह जुड़े ने, कांग्रेस के वालों दी जसविंदर सिखां वाला साडे नाल जुड़े ने, बाकी मेहमान भी जुड़नगे आम आदमी पार्टी ते BJP वालों, उन्हां दा भी जो है रुख करांगे। पहला तुहाडे दोनों मेहमानों का स्वागत है। एडवोकेट परमबीर जी, तुसी देखा होगा अज सुनवाई हुई है, सुप्रीम कोर्ट के वालों की कुछ हदायतें भी जारी की गई ने, 167B का जिक्र किया गया कि पंजाब सरकार पाबंद है, दूजे पासे गवर्नर साहब नूं भी ये जो है उन्होंने भी टिप्पणी की गई कि तुसी भी जे कैबिनेट कोई डिसीजन लै लैंदी है तो तुसी उसनूं मोड़ नहीं सकते, तुसी भी पाबंद हो उस डिसीजन नूं मनण दे। देखो गुरप्रीत जी, जो सुप्रीम कोर्ट का ऑर्डर आया है तो उहदे च जिहड़ियां टिप्पणियां कीतियां गईयां है कि ना कि देखो जो कॉन्स्टिट्यूशनल राइट्स या जी ड्यूटीज है उहदे च ना तो सरकार मुनकर हो सकती है और ना ही राज्यपाल साहब साडे कॉन्स्टिट्यूशन तो बाहर जाना चाहते हैं। देखो ये जो एपीसोड है, जो पूरा एपीसोड शुरू क्यों होया, ये एपीसोड उदो शुरू होया जो साडी जिहड़ी पंजाब की सरकार सी उह ये सोच के बैठी सी कि उह संविधान तो उपर है और गवर्नर दे वल्लों जे उन्हां कोलों कुछ पुछया जांदा है तां तुसीं उन्हां दे पिछली दिनां दे विच जिहड़े बयान कांग्रेस अपना आम आदमी पार्टी दी सरकार वल्लों ट्विटर ते जां होर हैंडल्स ते मीडिया राही दित्ते गए उन्हां च इही सी वी सरकार है जिहड़ी उह गवर्नर नूं जवाबदेह नहीं है। तां देखो इक पासे तां आम आदमी पार्टी इह कहिंदी है वी असीं कट्टर ईमानदार सरकार आ, और इस गल नूं मैं अगे लैके चलदा भी जे अगर उन्होंने कोई फैसले लिते है, अगर वह कट्टर ईमानदारी दे नाल लिते है तो गवर्नर ने जे उन्हां कोलों कोई डाटा मंगे है या जिहड़ियां उन्होंने सिलैक्शन कीतियां उहदे बारे पुछे है तो उहदे विच सरकार नूं कोई डर नहीं होना चाहिए, क्योंकि सरकार नारा लांदी है भी कि असीं जिहड़ा भी काम कीता कट्टर ईमानदारी नाल कीता। और इस पूरे एपीसोड दे विच देखो नुकसान किदा होया, इस पूरे एपीसोड च नुकसान होया पंजाब दा, पंजाब दे लोकां दा। देखो इहदे च जिहड़ा टाइम सी जिहड़ा पंजाब सरकार
ਪੰਜਾਬ ਦੇ ਲੋਕਾਂ ਦੀਆਂ ਮੁਸੀਬਤਾਂ ਲਾ ਐਂਡ ਆਰਡਰ ਜਾਂ ਹੋਰ ਸਿਚੁਏਸ਼ਨ ਨੂੰ ਕੰਟਰੋਲ ਕਰਨ ਤੇ ਲਾ ਸਕਦੀ ਸੀ, ਉਹ ਇਸ ਗੱਲ ਦੀ ਖਿੱਚਾਤਾਨੀ ਦੇ ਵਿੱਚ ਲੱਗੇ ਨੇ। ਔਰ ਕਿਤੇ ਨਾ ਕਿਤੇ ਦੇਖੋ ਲੀਗਲ ਜਿਹੜੇ ਆਪਾਂ ਕੌਂਸਲਸ ਹਾਇਰ ਕਰਦੇ ਹਾਂ ਜਾਂ ਜੋ ਵੀ ਕਰਦੇ ਹਾਂ ਉਹ ਫ੍ਰੀ ਦੇ ਵਿੱਚ ਤਾਂ ਹੁੰਦੇ ਨਹੀਂ, ਉਹਨਾਂ ਨੂੰ ਸਰਕਾਰਾਂ ਨੂੰ ਵੀ ਉਹਨਾਂ ਨੂੰ ਪੇ ਕਰਨਾ ਪੈਂਦਾ, ਤਾਂ ਉਹ ਦੂਸਰੀ ਗੱਲ ਜਿਹੜਾ ਪੈਸਾ ਦਿੱਤਾ ਗਿਆ ਜਾਂ ਜਿਹੜੀ ਪੈਸੇ ਦੀ ਵੇਸਟੇਜ ਹੋਈ ਉਹ ਤਾਂ ਹੈ, ਪਰ ਸਾਨੂੰ ਇਸ ਗੱਲ ਤੋਂ ਜਿਹੜਾ ਅੱਜ ਸੁਪਰੀਮ ਕੋਰਟ ਨੇ ਆਰਡਰ ਦਿੱਤਾ ਹੈ ਪੰਜਾਬ ਸਰਕਾਰ ਨੂੰ, ਇੱਕ ਉਹਨਾਂ ਨੇ ਜਿਹੜੇ ਉੱਥੇ ਪੁਆਇੰਟ ਦਿੱਤੇ ਨੇ ਜਾਂ ਹਦਾਇਤਾਂ ਦਿੱਤੀਆਂ ਉਹਦੇ ਤੋਂ ਕਲੀਅਰ ਹੋ ਗਿਆ ਵੀ ਗਵਰਨਰ ਦੇ ਕੋਲ ਆਰਟੀਕਲ 167 ਬੀ ਦੇ ਵਿੱਚ ਅਗਰ ਗਵਰਨਰ ਪੰਜਾਬ ਸਰਕਾਰ ਦੇ ਕੋਲੋਂ ਕੋਈ ਇਨਫੋਰਮੇਸ਼ਨ ਮੰਗਦਾ ਤਾਂ ਉਹਨਾਂ ਨੂੰ ਦੇਣੀ ਪਏਗੀ। ਸੁਪਰੀਮ ਕੋਰਟ ਨੇ ਤਾਂ ਇੱਥੇ ਤੱਕ ਕਿਹਾ ਟਿੱਪਣੀਆਂ ਦੇ ਵਿੱਚ ਜੋ ਮੀਡੀਆ ਰਿਪੋਰਟਸ ਹੈ ਵੀ ਤੁਸੀਂ ਇੱਕ ਸਪੈਸ਼ਲ ਜਿਹੜਾ ਸੈਕਟਰੀ ਹੈ ਉਹਦੀ ਡਿਊਟੀ ਲਗਾਓ ਵੀ ਜਦੋਂ ਵੀ ਗਵਰਨਰ ਕੋਈ ਚੀਜ਼ ਪੁੱਛਦਾ ਤੇ ਨਾਲ ਦੀ ਨਾਲ ਉਹਨਾਂ ਨੂੰ ਜਿਹੜਾ ਉਹਦਾ ਆਨਸਰ ਹੈਗਾ ਭੇਜਿਆ ਜਾਵੇ, ਜੋ ਉਹ ਚੀਜ਼ ਪੁੱਛਦੇ ਨੇ ਉਹ ਫੁੱਲ ਫਾਈਲ ਦੇ ਨਾਲ ਉਹਨਾਂ ਦੇ ਆਫਿਸ ਦੇ ਵਿੱਚ ਭੇਜਿਆ ਜਾਵੇ ਤਾਂ ਉਹਨਾਂ ਨੂੰ ਦੱਸਿਆ ਜਾਵੇ। ਤਾਂ ਇੱਥੋਂ ਅੱਜ ਪੰਜਾਬ ਸਰਕਾਰ ਨੂੰ ਇਹ ਸੀਖ ਲੈਣੀ ਚਾਹੀਦੀ ਹੈ ਵੀ ਅਸੀਂ ਹਮੇਸ਼ਾ ਇਹ ਨਾ ਕਹੀਏ ਵੀ ਸਾਡੇ ਕੋਲ 92 MLA ਆ 92 MLA ਆ, ਮੈਂ ਨਾ ਮੰਨੂ, ਮੈਂ ਕਿਸੇ ਕੀ ਨਾ ਸੁਣੂ। ਤਾਂ ਦੇਖੋ ਜਿਹੜਾ ਇੱਕ ਦਾਇਰਾ ਕੌਂਸਟੀਟਿਊਸ਼ਨ ਦਾ ਹੈ ਉਹ ਅੱਜ ਸੁਪਰੀਮ ਕੋਰਟ ਨੇ ਕਲੀਅਰ ਕਰਤਾ ਵੀ ਜਿੱਥੇ ਪੰਜਾਬ ਸਰਕਾਰ ਗਵਰਨਰ ਨੂੰ ਜਵਾਬਦੇਹੀ ਹੈਗੀ ਆ ਉੱਥੇ ਗਵਰਨਰ ਸਾਹਿਬ ਨੂੰ ਵੀ ਇਹ ਕਹਿ ਦਿੱਤਾ ਗਿਆ ਵੀ ਕੌਂਸਟੀਟਿਊਸ਼ਨ ਦੇ ਵਿੱਚ ਰਹਿ ਕੇ ਜਿਹੜੀਆਂ ਤੁਸੀਂ ਆਪਣੀਆਂ ਹਦਾਇਤਾਂ ਉਹਨਾਂ ਨੂੰ ਪਾਲਣ ਕਰੋ। ਪਰ ਇੱਥੋਂ ਕੀ ਇਹ ਅਸੀਂ ਇਹ ਸਮਝੀਏ ਵੀ ਹੁਣ ਜਿਹੜਾ ਸੁਪਰੀਮ ਕੋਰਟ ਨੇ ਆਰਡਰ ਪਾਸ ਕੀਤਾ ਉਸ ਤੋਂ ਬਾਅਦ ਜੋ ਵਤੀਰਾ ਪੰਜਾਬ ਸਰਕਾਰ ਦਾ ਰਿਹਾ ਖਾਸ ਕਰਕੇ ਆਮ ਆਦਮੀ ਪਾਰਟੀ ਦਾ, ਕੀ ਉਹ ਵਤੀਰਾ ਆਪਣਾ ਇਸ ਚੀਜ਼ ਤੋਂ ਬਾਅਦ ਉਹ ਬਦਲਣਗੇ? ਕੀ ਜਿਹੜਾ ਇਹ ਵੇਸਟ ਟਾਈਮ ਹੋ ਰਿਹਾ ਪੰਜਾਬ ਦਾ, ਪੰਜਾਬ ਦੇ ਲੋਕਾਂ ਦਾ, ਜਾਂ ਜਿਹੜਾ ਪੈਸਾ ਹੈਗਾ, ਚਲੋ ਪੈਸੇ ਦੀ ਗੱਲ ਤਾਂ ਇਹ ਹੈ ਵੀ ਇਹਨਾਂ ਨੇ ਕਰੋੜਾਂ ਰੁਪਏ ਤਾਂ ਐਡਵਰਟੀਜ਼ਮੈਂਟ ਤੇ ਪਹਿਲਾਂ ਲਾਤੇ, ਜੇ ਹੁਣ ਲੱਖਾਂ ਇਹਨਾਂ ਨੇ ਪੰਜਾਬ ਸਰਕਾਰ ਨੇ ਜੇ ਖਰਚ ਵੀ ਦਿੱਤੇ ਆ, ਪਰ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਇਹੀ ਸਲਾਹ ਦੇਵਾਂਗੇ ਵੀ ਜਿਹੜੀ ਗਵਰਨੈਂਸ ਦੀ ਗੱਲ ਹੈ, ਦੇਖੋ ਉੱਥੇ ਕਿਤੇ ਨਾ ਕਿਤੇ ਗੱਲ ਫਿਰ ਉਹੀ ਆ ਜਾਂਦੀ ਹੈ ਵੀ ਇਹਨਾਂ ਦੇ ਕੋਲ ਐਕਸਪੀਰੀਅੰਸ ਨਹੀਂ ਹੈ ਜੀ, ਇਹਨਾਂ ਨੂੰ ਇਹ ਨਹੀਂ ਪਤਾ ਵੀ ਸਰਕਾਰ ਚੱਲਣੀ ਕਿਵੇਂ ਹੈ। ਔਰ ਸਰਕਾਰ ਚਲਾਉਣ ਲਈ ਦੇਖੋ ਜਿਹੜੇ ਦੋਨੋਂ ਟਾਇਰ ਹੈ ਗੱਡੀ ਦੇ, ਸਕੂਟਰ ਦੇ, ਅਸੀਂ ਕਹਿ ਦਈਏ ਵੀ ਉਹਦੇ 'ਚ ਪਹਿਲਾ ਟਾਇਰ ਜੇ ਸਰਕਾਰ ਹੈ ਤੇ ਦੂਸਰਾ ਗਵਰਨਰ ਹੈ, ਔਰ ਇਹਨਾਂ ਨੂੰ ਬਰਾਬਰ ਚੱਲਣਾ ਪਏਗਾ। ਅਗਰ ਇੱਕ ਵੀ ਦੀ ਸਪੀਡ ਅੱਗੇ ਪਿੱਛੇ ਹੋ ਗਈ ਤਾਂ ਉਹ ਲੜਖੜਾ ਕੇ ਡਿੱਗਣ ਵਾਲੀ ਗੱਲ ਹੋਏਗੀ, ਔਰ ਡਿੱਗੇਗਾ ਕੌਣ? ਉਹ ਡਿੱਗੇਗਾ ਪੰਜਾਬ, ਪੰਜਾਬ ਦੇ ਲੋਕ ਤੇ ਪੰਜਾਬ ਦੇ ਲੋਕਾਂ ਦਾ ਜਿਹੜੀਆਂ ਆਸਾਂ ਇਹਨਾਂ ਨੇ ਪੂਰੀਆਂ ਕਰਨੀਆਂ ਸੀ ਉਹ ਜਿਹੜਾ ਹੈਗਾ ਉਹ ਡਾਵਾਡੋਲ ਸਥਿਤੀ ਦੇ ਵਿੱਚ ਪੰਜਾਬ ਆਏਗਾ। ਇਸ ਕਰਕੇ ਅਸੀਂ ਅੱਜ ਫੇਰ ਬੇਨਤੀ ਕਰਦੇ ਹਾਂ ਪੰਜਾਬ ਸਰਕਾਰ ਨੂੰ, ਆਮ ਆਦਮੀ ਪਾਰਟੀ ਨੂੰ, ਵੀ ਹੁਣ ਤਾਂ ਸੁਪਰੀਮ ਕੋਰਟ ਨੇ ਵੀ ਕਹਿਤਾ ਵੀ ਤੁਹਾਡੀਆਂ ਡਿਊਟੀਜ਼ ਕੀ ਨੇ, ਕਿਰਪਾ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦਾ ਸਮਾਂ, ਪੰਜਾਬ ਠੀਕ ਹੈ ਪਰਮਵੀਰ ਜੀ, ਪੈਸਾ ਨਾ ਬਰਬਾਦ ਕੀਤਾ ਜਾਵੇ। ਪਰਮਵੀਰ ਜੀ ਤੁਸੀਂ ਸਿੱਧਾ ਸਿੱਧਾ ਕਹਿ ਰਹੇ ਹੋ ਕਿ ਪੰਜਾਬ ਦੇ ਸਮੇਂ ਦੀ ਜੋ ਹੈ ਉਹ ਬਰਬਾਦੀ ਕੀਤੀ ਗਈ ਹੈ, ਪੈਸਾ ਬਰਬਾਦ ਕੀਤਾ ਗਿਆ, ਇੰਨਾ ਸਮਾਂ ਲੱਗਣਾ ਹੀ ਨਹੀਂ ਜੇ ਆਰਾਮ ਦੇ ਨਾਲ ਬਹਿ ਕੇ ਜੋ ਹੈ ਗੱਲਬਾਤ ਕਰ ਲਈ ਜਾਂਦੀ। ਆਮ ਆਦਮੀ ਪਾਰਟੀ ਦੇ ਬੁਲਾਰੇ ਹਾਲੇ ਤੱਕ ਜੁੜੇ ਨਹੀਂ ਨੇ, ਉਹ ਜੁੜਨਗੇ, ਉਹਨਾਂ ਤੋਂ ਵੀ ਜੋ ਹੈ ਉਹਨਾਂ ਦਾ ਰਿਐਕਸ਼ਨ ਲਵਾਂਗੇ। ਕਾਂਗਰਸ ਵੱਲੋਂ ਜਸਵਿੰਦਰ ਸਿੱਖਾਂ ਵਾਲਾ ਸਾਡੇ ਨਾਲ ਜੁੜੇ ਹੋਏ ਨੇ। ਜਸਵਿੰਦਰ ਜੀ, ਤੁਸੀਂ ਪੂਰੇ ਇਸ ਘਟਨਾਕ੍ਰਮ ਨੂੰ ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ? ਮੈਂ ਤਾਂ ਇਸ ਨੂੰ ਘਟਨਾਕ੍ਰਮ ਹੀ ਕਹਾਂਗਾ ਕਿਉਂਕਿ ਅਜਿਹਾ ਇਸ ਤੋਂ ਪਹਿਲਾਂ ਅਸੀਂ ਸ਼ਾਇਦ ਪੰਜਾਬ ਦੇ ਵਿੱਚ ਤਾਂ ਕਦੀ ਨਹੀਂ ਦੇਖਿਆ ਸੀਗਾ ਕਿ ਰਾਜਪਾਲ ਤੇ ਸਰਕਾਰ ਦੀ ਕਦੇ ਆਪਸ ਦੇ ਵਿੱਚ ਇਸ ਤਰ੍ਹਾਂ ਨਾਲ ਖੜਕੀ ਹੋਵੇ। ਠੀਕ ਹੈ, ਚਲੋ ਤਕਰਾਰ ਹੋਈ ਹੋਵੇਗੀ ਕਈ ਵਾਰ, ਕਈ ਵਿਸ਼ਿਆਂ ਦੇ ਉੱਤੇ ਜੋ ਹੈ ਸਹਿਮਤੀ ਨਹੀਂ ਬਣ ਪਾਉਂਦੀ, ਪਰ ਇਸ ਤਰ੍ਹਾਂ ਦੇ ਨਾਲ ਸੁਪਰੀਮ ਕੋਰਟ ਤੱਕ ਚਲੇ ਜਾਣਾ? ਦੇਖੋ ਜੀ ਗੁਰਪ੍ਰੀਤ ਜੀ, ਅਸਲ ਜਿਹੜੀ ਆਮ ਆਦਮੀ ਪਾਰਟੀ ਹੈ ਇਹ ਡਰਾਮਾ ਪਾਰਟੀ ਹੈ। ਇਹ ਪਹਿਲਾਂ ਦਿੱਲੀ ਦੇ ਵਿੱਚ ਡਰਾਮੇ ਕਰਦੇ ਰਹੇ ਜੀ ਲੈਫਟੀਨੈਂਟ ਗਵਰਨਰ ਦੇ ਨਾਲ ਟਕਰਾ ਕਰਕੇ, ਔਰ ਉਸ ਤੋਂ ਬਾਅਦ ਇਹਨਾਂ ਨੂੰ ਇਉਂ ਲੱਗਿਆ ਵੀ ਸਾਨੂੰ ਇਸ ਚੀਜ਼ ਨਾ ਪੋਲੀਟੀਕਲੀ ਫਾਇਦਾ ਹੁੰਦਾ, ਇਸੇ ਕਰਕੇ ਪੰਜਾਬ ਦੇ ਵਿੱਚ ਵਾਰ ਵਾਰ ਡਰਾਮੇ ਕਰਦੇ ਆ। ਪਹਿਲਾਂ ਇਹਨਾਂ ਨੇ ਬਿਜਲੀ ਤੇ ਪਰਾਲੀ ਦੇ ਮੁੱਦੇ ਤੇ ਜਦੋਂ ਬੁਲਾਇਆ ਸੀ ਉਦੋਂ ਸੈਸ਼ਨ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਸੀ, ਪਹਿਲਾਂ ਇਹ ਕਹਿੰਦੇ ਜੀ ਅਸੀਂ ਵਿਸ਼ਵਾਸ ਮਤ ਹਾਸਲ ਕਰਨਾ ਜੀ, ਤੇ ਉਹਦੇ ਵਿੱਚ ਵੀ ਇਹ ਇੱਕ ਸੰਵਿਧਾਨਕ ਤੌਰ ਤੇ ਇਹ ਇਸ ਗੱਲ ਦਾ ਡਿੱਕਾ ਸੀ ਕਿ ਸੰਵਿਧਾਨਕ ਤੌਰ ਤੇ ਉਹਦੀ ਕੋਈ ਪ੍ਰੋਵੀਜ਼ਨ ਹੀ ਹੈਣੀ। ਨੋ ਕੌਨਫੀਡੈਂਸ ਮੋਸ਼ਨ ਤਾਂ ਹੁੰਦਾ ਹੈ, ਬੇਭਰੋਸਗੀ ਮਤਾ ਆਪਾਂ ਕਹਿ ਦਈਏ ਜੀ ਜੀ, ਤੇ ਭਰੋਸਗੀ ਮਤਾ ਤਾਂ ਸਰਕਾਰ ਲੈ ਹੀ ਨਹੀਂ ਸਕਦੀ ਆਪ। ਉਹ ਜਦੋਂ ਗਵਰਨਰ ਸਾਹਿਬ ਨੇ ਉਹਨੂੰ ਦੱਸਿਆ ਵੀ ਤੁਸੀਂ ਲਿਆ ਨਹੀਂ ਸਕਦੇ, ਫਿਰ ਦੂਜੇ ਪਾਸੇ ਆ ਗਏ ਕਹਿੰਦੇ ਬਿਜਲੀ ਤੇ ਪਰਾਲੀ ਦੇ ਮੁੱਦੇ, ਉਦੋਂ ਵੀ ਇਹਨਾਂ ਨੇ ਪੂਰਾ ਰੱਜ ਕੇ ਡਰਾਮਾ ਕੀਤਾ ਵੀ ਸਾਨੂੰ ਸੈਸ਼ਨ ਬੁਲਾਉਣ ਦੀ ਆਗਿਆ ਨਹੀਂ ਦਿੱਤੀ ਜਾ ਰਹੀ, ਸੈਸ਼ਨ ਬੁਲਾਉਣ ਦੀ ਆਗਿਆ, ਅਸਲ ਜਿਹੜੀ ਉਹ ਟੈਕਨੀਕਲ ਗੱਲ ਸੀ ਉਹਦੇ ਤੋਂ ਲੋਕ ਭੱਜ ਰਹੇ ਸੀ। ਇਸੇ ਤਰ੍ਹਾਂ ਹੁਣ ਵੀ ਗਵਰਨਰ ਸਾਹਿਬ ਨੇ ਜਿਹੜਾ ਲਿਖਿਆ ਸੀ ਕਿ ਅਸੀਂ ਕਾਨੂੰਨੀ ਰਾਏ ਲੈ ਰਹੇ ਹਾਂ ਪਰ ਤੁਸੀਂ ਉਹ ਚਿੱਠੀ ਦਾ ਜਵਾਬ ਤਾਂ ਦਿਓ, ਇੱਕ ਬੈਲੈਂਸ ਬਣਾਉਣ ਵਾਲੀ ਗੱਲ ਸੀ। ਦੂਸਰੀ ਗੱਲ, ਜਿਹੜਾ ਗਵਰਨਰ ਸਾਹਿਬ ਹੈ ਉਹ ਇੱਕ ਨੁਮਾਇੰਦੇ ਨੇ ਸੈਂਟਰ ਸਰਕਾਰ ਦੇ ਜੀ, ਜਿਨ੍ਹਾਂ ਨੇ ਇੱਥੋਂ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਦੀ, ਪੰਜਾਬ ਸਰਕਾਰ ਦੇ ਮੁੱਖ ਮੰਤਰੀ ਦੀ, ਪਲੱਸ ਜਿਹੜੇ ਸਾਡੇ ਕਿਉਂਕਿ ਜਿਹੜੇ IAS IPS ਆਫਿਸਰ ਹੈ ਉਹ ਵੀ ਡਾਇਰੈਕਟ ਭਾਰਤ ਸਰਕਾਰ ਦੇ ਅੰਡਰ ਹੁੰਦੇ ਆ, ਹਾਂਜੀ, ਉਹਨਾਂ ਦੀ ਜਿਹੜੀ ਸਰਵਿਸ ਬੁੱਕ ਹੈ ਉਹ UPSC ਦੇ ਵਿੱਚ ਖੁੱਲਦੀ ਹੈ, ਗ੍ਰਹਿ ਮੰਤਰਾਲੇ ਦੇ ਅੰਡਰ ਆਉਂਦੇ ਆ, ਉਹਨਾਂ ਦੀ ਵੀ ਰਿਪੋਰਟ ਜਿਹੜੀ ਉਹ ਮਾਣਯੋਗ ਗਵਰਨਰ ਸਾਹਿਬ ਦੇ ਰਾਹੀਂ ਜਾਣੀ ਹੁੰਦੀ ਹੈ।
इसे तरह जिहड़ियां साडे डीसी एसएसपी जां आईएएस दीआं बदलियां होंदियां ਉਹ ਵੀ ਮਾਨਯੋਗ ਗਵਰਨਰ ਸਾਹਿਬ ਦੇ ਰਾਹੀਂ ਹੁੰਦੀ ਹੈ ਇੱਕ ਕਾਨੂੰਨੀ ਪ੍ਰਕਿਰਿਆ ਔਰ ਸਾਡੇ ਮੁੱਖ ਮੰਤਰੀ ਹੈ ਮੁੱਖ ਮੰਤਰੀ ਤਾਂ ਕਈ ਵਾਰ ਹਫ਼ਤੇ 'ਚ ਦੋ ਵਾਰ ਮਿਲ ਆਉਂਦੇ ਆ ਗਵਰਨਰ ਸਾਹਿਬ ਨੂੰ ਜਾ ਕੇ ਪਰ ਇਸ ਮੁੱਦੇ 'ਤੇ ਜਦੋਂ ਗਵਰਨਰ ਸਾਹਿਬ ਨੇ ਚਿੱਠੀ ਲਿਖੀ ਮਾਨ ਸਾਹਿਬ ਬਿਲਕੁਲ ਨਹੀਂ ਗਏ ਉਹ ਹੋਮੇ ਦਾ ਸ਼ਿਕਾਰ ਹੈ ਔਰ ਉਹ ਬਿਲਕੁਲ ਕਾਨੂੰਨ ਨੂੰ ਮੰਨਣ ਦੇ ਲਈ ਜਾਂ ਤਾਂ ਅਨਕਾਰੀ ਹੈ ਜਾਂ ਜਾਣਬੁੱਝ ਕੇ ਡਰਾਮੇ ਕਰਦੇ ਆ ਇਹ ਇਹ ਜਿਹੜੀ ਗੱਲ ਔਰ ਉਹਦੇ ਵਿੱਚ ਜਿਹੜੇ ਜਿਹੜੀ ਸੰਵਿਧਾਨਕ ਗੱਲ ਸੀ ਸੰਵਿਧਾਨਕ ਰਾਏ ਉਹਨਾਂ ਨੇ ਕਿਸੇ ਦੀ ਨਹੀਂ ਲਈ ਅਤੇ ਗੱਲ ਕਿੱਥੇ ਕੀਤੀ ਜਾ ਕੇ ਟਵਿੱਟਰ 'ਤੇ ਮੈਂ ਬੇਨਤੀ ਕਰਨੀ ਚਾਹੁੰਦਾ ਹਾਂ ਭਗਵੰਤ ਮਾਨ ਜੀ ਪੰਜਾਬ ਦੇ 3 ਕਰੋੜ ਪੰਜਾਬੀਆਂ ਦਾ 3 ਕਰੋੜ ਵਾਸੀਆਂ ਦਾ ਭਵਿੱਖ ਤੁਹਾਡੇ ਹੱਥਾਂ 'ਚ ਹੈ ਇਸ ਵਕਤ ਤੁਹਾਡੇ ਨਿੱਕੇ ਜਿਹੇ ਐਕਸ਼ਨ ਦੇ ਨਾਲ ਲੋਕਾਂ ਦੀਆਂ ਜ਼ਿੰਦਗੀਆਂ ਖਰਾਬ ਹੋ ਸਕਦੀਆਂ ਪੰਜਾਬ ਸੰਕਟ ਦੇ ਵਿੱਚ ਪੈ ਸਕਦਾ ਹੈ ਪਰ ਤੁਸੀਂ ਉਸ ਗੱਲ ਨੂੰ ਆਪਦੀ ਸੰਵਿਧਾਨਕ ਜ਼ਿੰਮੇਵਾਰੀ ਨੂੰ ਛੱਡ ਕੇ ਹੋਮੇ ਦਾ ਸ਼ਿਕਾਰ ਹੋਏ ਫਿਰਦੇ ਹੋ ਰਾਜਨੀਤੀ ਕਰਦੇ ਹਾਂ ਤੁਸੀਂ ਕੇਜਰੀਵਾਲ ਸਾਹਿਬ ਦੀ ਔਰ ਜਾਣਾ ਚਾਹੀਦਾ ਸੀ ਬਿਲਕੁਲ ਜੇਕਰ ਉਹਦੇ 'ਚ ਕੋਈ ਅੜਿੱਕਾ ਸੀ ਤਾਂ ਉਹਨਾਂ ਨੂੰ ਜਾਣਾ ਚਾਹੀਦਾ ਸੀ ਹੋਮੇ ਦਾ ਸ਼ਿਕਾਰ ਨਹੀਂ ਹੋਣਾ ਚਾਹੀਦਾ ਸੀ ਔਰ ਜਿਹੜੀ ਗੱਲ ਹੁਣ ਅਸੀਂ ਭੱਜ ਕੇ ਚਲੇ ਗਏ ਕਿੱਥੇ ਸੁਪਰੀਮ ਕੋਰਟ ਦੇ ਵਿੱਚ ਹੁਣ ਇਹਦੇ ਨਾਲ ਕੀ ਹੋਇਆ ਸਾਡੀ ਕਿੱਡੀ ਉੱਡੀ ਪੰਜਾਬ ਦੀ ਔਰ ਜਿਹੜੀਆਂ ਕਾਨੂੰਨੀ ਗੱਲਾਂ ਇਹ ਤਾਂ ਵੈਸੇ ਹੀ ਮੈਂ ਸਮਝਦਾ ਵੀ ਇਹਨਾਂ ਇਹ ਤਾਂ ਐਡਵੋਕੇਟ ਜਨਰਲ ਦੀ ਨਿਯੁਕਤੀ ਅਸੀਂ ਕਿਸ ਕੰਮ ਲਈ ਕਰਦੇ ਹਾਂ ਕਾਨੂੰਨੀ ਤੌਰ 'ਤੇ ਸਲਾਹ ਲੈਣ ਵਾਸਤੇ ਕਰਦੇ ਹਾਂ ਨਾ ਉਹਨਾਂ ਤੋਂ ਸਲਾਹ ਲੈ ਕੇ ਸਹੀ ਚੱਲਣ ਪਰ ਕਿਉਂਕਿ ਇਹਨਾਂ ਦੀ ਮਨਸ਼ਾ ਨਹੀਂ ਇਹਨਾਂ ਦੀ ਮਨਸ਼ਾ ਸਿਰਫ ਅਤੇ ਸਿਰਫ ਡਰਾਮੇ ਕਰਨ ਦੀ ਹੈ ਔਰ ਪਿਛਲੇ ਦਿਨਾਂ ਦੇ ਵਿੱਚ ਜੋ ਪੰਜਾਬ ਦੇ ਵਿੱਚ ਘਟਨਾਕ੍ਰਮਾਂ ਸਾਰੀਆਂ ਘਟਨਾਵਾਂ ਨੂੰ ਆਪਾਂ ਜੋੜ ਕੇ ਦੇਖੀਏ ਜਿਸ ਤਰ੍ਹਾਂ ਅਜਨਾਲੇ ਦੀ ਘਟਨਾ ਹੋਈ ਜੀ ਇਸੇ ਤਰ੍ਹਾਂ ਜੇਲ੍ਹ ਦੇ ਵਿੱਚ ਘਟਨਾ ਹੋਈ ਉਹਦੇ ਨਾਲ ਇਹ ਐਪੀਸੋਡ ਜੁੜ ਗਿਆ ਇਹ ਸਾਰਾ ਕੁਛ ਹੀ ਇਹ ਦੱਸ ਰਿਹਾ ਹੈ ਕਿ ਜਿਹੜੀਆਂ ਕੇਂਦਰੀ ਏਜੰਸੀਆਂ ਔਰ ਇੱਕ ਸਾਡੇ ਅਮਿਤ ਸ਼ਾਹ ਜੀ ਨੇ ਵੀ ਐਲਾਨ ਕੀਤਾ ਜਿਹੜੇ ਸਾਡੇ ਮਾਣਯੋਗ ਕੇਂਦਰੀ ਗ੍ਰਹਿ ਮੰਤਰੀ ਆ ਉਹਨਾਂ ਨੇ ਕਿਹਾ ਮੈਂ ਨਸ਼ਿਆਂ ਦੇ ਖਿਲਾਫ਼ ਪੰਜਾਬ ਦੇ ਵਿੱਚ ਇੱਕ ਮਾਰਚ ਕਰਨਾ ਚਾਹੁੰਦਾ ਹੁਣ ਦੇਖੋ ਤੁਸੀਂ ਗ੍ਰਹਿ ਮੰਤਰੀ ਵੀ ਕਦੇ ਮਾਰਚ ਕਰਦੇ ਹੁੰਦੇ ਆ ਉਹਨਾਂ ਦਾ ਕੰਮ ਤਾਂ ਇੱਥੇ ਜਿਹੜੇ ਕੋਈ ਨਸ਼ੇ ਵਿਕਦੇ ਆ ਉਹਨਾਂ ਨੂੰ ਰੋਕਣਾ ਕੇਂਦਰੀ ਏਜੰਸੀਆਂ ਜਿਹੜੀਆਂ ਸਾਡੀ BSF ਹੈ ਉਹਨੂੰ ਐਕਟਿਵ ਕਰਨਾ ਜਾਂ ਜਿਹੜੀ NIA ਹੈ ਇੱਥੇ ਉਹ ਵੀ ਰੋਜ਼ ਫਿਰਦੀ ਰਹਿੰਦੀ ਆ ਉਹਨਾਂ ਨੂੰ ਐਕਟਿਵ ਕਰਨਾ ਵੀ ਤੁਸੀਂ ਜੇ ਕੋਈ ਗੈਰ ਸਮਾਜਿਕ ਬੰਦੇ ਉਹਨਾਂ 'ਤੇ ਨਜ਼ਰ ਰੱਖੋ ਜਾਂ ਜਿਹੜੀ ਸਾਡੀ ਪੰਜਾਬ ਦੀ ਪੁਲਿਸ ਹੈ ਪੰਜਾਬ ਦੀ ਪੁਲਿਸ ਤਾਂ ਪਹਿਲਾਂ ਹੀ ਸਾਡੀ ਬਹੁਤ ਵਧੀਆ ਪਰ ਫਿਰ ਵੀ ਉਹਨਾਂ ਨੂੰ ਵਾਧੂ ਸਹਾਇਤਾ ਦਿੱਤੀ ਜਾ ਸਕਦੀ ਹੈ ਵਾਧੂ ਟ੍ਰੇਨਿੰਗ ਦਿੱਤੀ ਜਾ ਸਕਦੀ ਹੈ ਇਹ ਸਾਡੇ ਗ੍ਰਹਿ ਮੰਤਰੀ ਸਾਹਿਬ ਦੀ ਡਿਊਟੀ ਬਣਦੀ ਹੈ ਨਾ ਕਿ ਇੱਥੇ ਆ ਕੇ ਮਾਰਚ ਤਾਂ ਵਿਰੋਧੀ ਤਰ੍ਹਾਂ ਕਰਦੀਆਂ ਹੁੰਦੀਆਂ ਸਰਕਾਰ ਥੋੜ੍ਹਾ ਮਾਰਚ ਕਰਦੀ ਹੈ ਸੋ ਇਹ ਸਾਰੀਆਂ ਕੜੀਆਂ ਨੂੰ ਜੇ ਜੋੜ ਕੇ ਦੇਖੀਏ ਤਾਂ ਇਹਦੇ ਵਿੱਚ ਕੁਛ ਨਾ ਕੁਛ ਪਿੱਛੇ ਇੱਕ ਇਸ ਤਰ੍ਹਾਂ ਲੱਗ ਰਿਹਾ ਸਾਨੂੰ ਕਿ ਖਿਚੜੀ ਪੱਕ ਰਹੀ ਹੈ 2024 ਦੇ ਇਲੈਕਸ਼ਨਾਂ ਨੂੰ ਲੈ ਕੇ ਔਰ ਇਹ ਤਕੜਾ ਕਰਨਾ ਚਾਹੁੰਦੇ ਆ ਆਮ ਆਦਮੀ ਪਾਰਟੀ ਨੂੰ BJP ਵਾਲੇ ਜੀ ਅਤੇ ਸਾਨੂੰ ਜੋ ਲੱਗ ਰਿਹਾ ਉਹ ਇਹ ਹੈ ਕਿ ਗੰਗਾਧਾਰੀ ਸ਼ਕਤੀਮਾਨ ਹੈ ਇਹ ਅੰਦਰ ਖਾਤੇ ਮਿਲੇ ਹੋਏ ਹੈ ਮਿਲੇ ਹੋਏ ਹੋਣ ਕਰਕੇ ਇਸ ਤਰ੍ਹਾਂ ਦੇ ਡਰਾਮੇ ਕਰਦੇ ਆ ਕਿਉਂਕਿ ਨਹੀਂ ਤਾਂ ਇਹਨਾਂ ਨੂੰ ਮਿਲਣਾ ਚਾਹੀਦਾ ਸੀ ਗਵਰਨਰ ਸਾਹਿਬ ਨੂੰ ਨਹੀਂ ਮਿਲੇ ਉੱਥੇ ਚਲੇ ਗਏ ਪਤਾ ਸੀ ਵੀ ਰਿਜ਼ਲਟ ਆ ਨਿਕਲਣਾ ਸੋ ਇਹ ਸਾਰੀਆਂ ਗੱਲਾਂ ਪੰਜਾਬ ਦੇ ਵਾਸਤੇ ਅਤੇ ਪੰਜਾਬ ਦੇ ਵਿੱਚ ਜਿਹੜਾ ਨਿਵੇਸ਼ ਆਉਣਾ ਸੀ ਉਹਦੇ ਵਾਸਤੇ ਬੇਹੱਦ ਖਤਰਨਾਕ ਹੈ ਅੱਜ ਪੰਜਾਬ ਦੇ ਵਿੱਚ ਪ੍ਰੋਪਰਟੀ ਦੇ ਰੇਟ ਬਿਲਕੁਲ ਡਿੱਗ ਗਏ ਆ ਸਾਡੇ ਪੰਜਾਬ ਦੇ ਵਿੱਚ ਸਾਡੇ ਜਿਹੜੇ ਗੁਆਂਢੀ ਸੂਬੇ ਆ ਇੱਥੋਂ ਤੱਕ ਕਿ ਰਾਜਸਥਾਨ ਜਿਹੜਾ ਸਾਡੇ ਨਾਲੋਂ ਕਿਸੇ ਟਾਈਮ ਬਹੁਤ ਕਮਜ਼ੋਰ ਹੁੰਦਾ ਸੀ ਇਸ ਪੱਖ ਦੇ ਵਿੱਚ ਅਤੇ ਰਾਜਸਥਾਨ ਦੇ ਵਿੱਚ ਜ਼ਮੀਨਾਂ ਦੇ ਰੇਟ ਵੱਧ ਗਏ ਕੋਟੇ ਤੋਂ ਆ ਕੇ ਲੋਕ ਕੋਟਾ ਬੂੰਦੀ ਜਾਂ ਹੋਰ ਜੈਪੁਰ ਤੋਂ ਆ ਕੇ ਪੰਜਾਬ ਦੇ ਵਿੱਚ ਜ਼ਮੀਨਾਂ ਖਰੀਦ ਰਹੇ ਹੈਰਾਨਗੀ ਦੀ ਗੱਲ ਹੈ ਕਿਉਂਕਿ ਉਹ ਕਹਿੰਦੇ ਸਾਡੇ ਏਰੀਏ ਨਾਲੋਂ ਪੰਜਾਬ ਦੇ ਜ਼ਮੀਨਾਂ ਸਸਤੀਆਂ UP ਦੇ ਲੋਕ ਆ ਕੇ ਪੰਜਾਬ ਦੇ ਜ਼ਮੀਨਾਂ ਖਰੀਦ ਰਹੇ ਆ ਪਰ ਸਾਡੇ ਇੱਥੇ ਮਾਣਯੋਗ ਜਿਹੜੇ ਮੁੱਖ ਮੰਤਰੀ ਆ ਇਹ ਦਿੱਲੀ ਵਾਲੇ ਪਾਸੇ ਝਾਕ ਰਹੇ ਆ ਔਰ ਉਹਨਾਂ ਨੇ ਜਿਹੜੀਆਂ ਰਜਿਸਟਰੀਆਂ ਰੋਕ ਰੱਖੀਆਂ ਇਸ ਤੋਂ ਇਲਾਵਾ ਇੱਕ ਹੋਰ ਮੈਂ ਗੱਲ ਦਿਖਾਉਣੀ ਚਾਹੁੰਦਾ ਜੀ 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 ਇਹ ਦੇਖੋ ਜੀ ਤੁਸੀਂ ਆਹ ਦੇਖੋ ਇਹ ਅਖਬਾਰ ਹੈ ਇਹ ਭਰਿਆ ਪਿਆ ਮਾੜੀਆਂ ਘਟਨਾਵਾਂ ਦੇ ਨਾਲ ਆਹ ਸਾਰੀਆਂ ਦੇਖ ਲਓ ਤੁਸੀਂ ਕਿ ਆਹ ਹੋ ਗਿਆ ਮਾਰਕੀਟ ਕਮੇਟੀ ਦੇ ਚੇਅਰਮੈਨ ਦੀ ਹੱਤਿਆ ਆਹ ਜਿਹੜਾ ਮੁੰਡਾ ਯੂਨੀਵਰਸਿਟੀ ਪਟਿਆਲੇ ਮਾਰਿਆ ਉਹ ਗੈਂਗਵਾਰ ਤੋਂ ਬਾਅਦ ਗੋਇੰਦਵਾਲ ਵਾਲਾ ਔਰ ਆਹ ਦੂਸਰਾ ਦੇਖ ਲਓ ਤੁਸੀਂ ਇਹ ਸਾਰੇ ਦਾ ਸਾਰਾ ਕੀ ਗੱਲ ਦੱਸ ਰਹੀ ਹੈ ਪੰਜਾਬ ਨੂੰ ਅਸਥਿਰ ਕਰਨ ਦੇ ਲਈ ਮਾਹੌਲ ਖਰਾਬ ਕਰਨ ਦੇ ਲਈ ਇੱਕ ਪਲੇ ਜਿਹੜਾ ਗਰਾਊਂਡ ਤਿਆਰ ਕੀਤਾ ਜਾ ਰਿਹਾ ਔਰ ਉਹਦੇ ਨਾਲ ਲੋਕਾਂ ਦੇ ਵਿੱਚ ਡਰ ਦਾ ਸਹਿਮ ਦਾ ਮਾਹੌਲ ਹੈ ਮੈਂ ਇੱਕ ਇਹਨਾਂ ਨੂੰ ਹੋਰ ਗੱਲ ਪੁੱਛਣੀ ਚਾਹੁੰਦਾ ਵਾਰ ਵਾਰ ਕਹਿੰਦੇ ਜੀ ਪਹਿਲਾਂ ਨਾਲੋਂ ਤਾਂ ਸਾਡੇ ਮਾਹੌਲ ਠੀਕ ਹੋ ਗਿਆ ਮਾਹੌਲ ਠੀਕ ਹੈ ਦੇਖੋ ਤੁਸੀਂ ਨਿੱਕੀ ਮੋਟੀ ਘਟਨਾ ਹੋਣਾ ਜਾਂ ਕੋਈ ਅਪਰਾਧਿਕ ਘਟਨਾ ਹੋਣਾ ਜੀ ਜਾਂ ਮਾਹੌਲ ਖਰਾਬ ਹੋਣਾ ਇਹ ਦੋ ਗੱਲਾਂ 'ਚ ਫਰਕ ਹੁੰਦਾ ਗੁਰਪ੍ਰੀਤ ਜੀ ਇੱਕ ਪਾਸੇ ਕੋਈ ਇੱਕ ਅੱਧੀ ਘਟਨਾ ਹੋ ਜੇ ਅਪਰਾਧਿਕ ਘਟਨਾ ਅਤੇ ਦੂਜੇ ਪਾਸੇ ਆਪਾਂ ਕਹੀਏ ਵੀ ਮਾਹੌਲ ਖਰਾਬ ਹੈ ਮਾਹੌਲ ਖਰਾਬ ਹੋਣਾ ਆਹ ਦੇਖੋ ਤੁਸੀਂ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਹੀ MLA ਸੀ ਅਤੇ ਉਹਨਾਂ ਦੇ ਡਰਾਈਵਰ ਨੇ ਕੁੱਟਿਆ ਕੰਨ ਮੈਂ ਇਹਨਾਂ ਦੀ ਹਾਜ਼ਰੀ 'ਚ ਜੇ ਜੇ ਗੱਲ ਇਹਨਾਂ ਦੇ MLA ਸੇਫ ਨਹੀਂ MLA ਨੂੰ ਲੋਕ ਕੁੱਟ ਰਹੇ ਸ਼ਰੇਆਮ ਆਮ ਬੰਦਾ ਕਿੱਥੋਂ ਸੇਫ ਹੋਊਗਾ ਫਿਰ ਦਿਨ ਦਿਹਾੜੇ ਘਰਾਂ ਦੇ ਵਿੱਚ ਵੜ ਕੇ ਲੋਕਾਂ ਨੂੰ ਹੱਤਿਆਵਾਂ ਕਰਕੇ ਲੋਕਾਂ ਨੂੰ ਲੁੱਟਿਆ ਜਾ ਰਿਹਾ ਹਰ ਰੋਜ਼
ਤੁਸੀਂ ਦੇਖੋ 12 ਵਜੇ ਤੱਕ 5-6 ਕਤਲ ਹੋ ਚੁੱਕੇ ਹੁੰਦੇ ਪੰਜਾਬ ਦੇ ਵਿੱਚ, ਇਹ ਹਾਲਾਤ ਆ ਪੰਜਾਬ ਦੇ। ਸੋ ਇਹ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ, ਇਹ ਸਾਰੀਆਂ ਡਰਾਮੇਬਾਜ਼ੀਆਂ ਛੱਡ ਕੇ ਭਗਵੰਤ ਸਿੰਘ ਮਾਨ ਨੂੰ ਜਿਹੜੇ ਪੰਜਾਬ ਦੇ ਲੋਕਾਂ ਦੇ ਜਾਨ ਮਾਲ ਦੀ ਰਾਖੀ ਵਾਲੇ ਪਾਸੇ ਸੋਚਣਾ ਚਾਹੀਦਾ, ਪੰਜਾਬ ਨੂੰ ਤਰੱਕੀ ਵਾਸਤੇ ਵੀ ਸੋਚਣਾ ਚਾਹੀਦਾ, ਔਰ ਜੇ ਸ਼ਾਂਤੀ ਹੋਊਗੀ ਫਿਰ ਹੀ ਇੱਥੇ ਪੈਸੇ ਆਉਣਗੇ, ਪੈਸੇ ਤਾਂ ਲੋਕ ਕੱਢ ਕੇ ਲਈ ਜਾਂਦੇ ਪੰਜਾਬ 'ਚੋਂ। ਪਿਛਲੇ ਦਿਨੀ ਆਪਾਂ ਦੇਖਿਆ ਹੀ ਹੈ ਲੁਧਿਆਣੇ ਦੇ ਜਿਹੜੇ ਇੰਡਸਟਰੀਅਲਿਸਟ ਹੈ ਉਹਨਾਂ ਨੇ 2,30,000 ਕਰੋੜ ਰੁਪਇਆ ਲਾਉਣ ਵਾਸਤੇ ਇਕਰਾਰ ਕੀਤਾ ਯੂਪੀ। ਇਸੇ ਤਰ੍ਹਾਂ ਬਹੁਤ ਸਾਰੇ ਬੰਦੇ ਦੇਖੋ, ਜਿਹੜਾ ਖਰਾਬ ਸਟੇਟ ਜਿਹਨੂੰ ਆਪਾਂ ਗਿਣਦੇ ਸੀ ਜੰਮੂ ਕਸ਼ਮੀਰ, ਪੰਜਾਬ ਦੇ ਵਿੱਚੋਂ ਪੈਸਾ ਕੱਢ ਕੇ ਲੋਕ ਜੰਮੂ ਕਸ਼ਮੀਰ ਚਲਾ ਰਹੇ ਆ, ਬੜੀ ਮੰਦਭਾਗੀ ਗੱਲ ਹੈ। ਔਰ ਜਿਹੜੇ ਪੰਜਾਬ ਦੇ ਵੱਡੇ ਵਪਾਰੀ ਸੀ ਜਿਹੜੇ ਬੜੇ ਮਾੜੇ ਮੋਟੇ ਸਰਦੇ ਸੀ, ਉਹ ਆਪਦਾ ਜੁੱਲੀ ਬਿਸਤਰਾ ਸਮੇਟ ਕੇ ਕੋਈ ਦਿੱਲੀ ਕੋਈ ਚੰਡੀਗੜ੍ਹ ਜਾ ਇੱਥੋਂ ਚਲੇ ਗਏ, ਕਿਉਂਕਿ ਉਹਨਾਂ ਨੂੰ ਹਰ ਰੋਜ਼ ਧਮਕੀਆਂ ਦੇ ਫੋਨ ਆ ਰਹੇ ਆ। ਸੋ ਇਹ ਦੇਖੋ, ਪੰਜਾਬ ਦੀ ਜਵਾਨੀ ਨੂੰ ਵੀ ਬਚਾਉਣਾ ਸੀ ਜੀ, ਜੇ ਅਸੀਂ ਰੁਜ਼ਗਾਰ ਦੇ ਮੌਕੇ ਪੈਦਾ ਕਰਾਂਗੇ, ਸ਼ਾਂਤੀ ਦਾ ਮਾਹੌਲ ਪੈਦਾ ਕਰਾਂਗੇ ਔਰ ਲੋਕਾਂ ਦੇ ਕੰਮ ਚੱਲਣਗੇ, ਫੇਰ ਹੀ ਇਹ ਸਾਰਾ ਕੁਝ ਰੁਕਣਾ ਜਿਹੜੀਆਂ ਵਾਰਦਾਤਾਂ ਹੋ ਰਹੀਆਂ। ਠੀਕ ਹੈ, ਠੀਕ ਹੈ ਜਸਵਿੰਦਰ ਜੀ, ਕਿਉਂਕਿ ਸੋ ਤੁਸੀਂ ਕਿਤੇ ਨਾ ਕਿਤੇ ਜੋ ਹੈ ਇਹ ਵੀ ਕਹਿ ਰਹੇ ਹੋ ਕਿ ਜੋ ਹੈ ਜਾਣ ਬੁੱਝ ਕੇ ਵੀ 2024 ਤੋਂ ਪਹਿਲਾਂ ਕ੍ਰੀਏਟ ਕੀਤਾ ਜਾ ਰਿਹਾ ਸਾਰਾ ਮਾਹੌਲ ਜੋ ਹੈ ਬੀਜੇਪੀ ਤੇ ਆਮ ਆਦਮੀ ਪਾਰਟੀ ਵੱਲੋਂ ਕ੍ਰੀਏਟ ਕੀਤਾ ਜਾ ਰਿਹਾ, ਇਹ ਤੁਹਾਡਾ ਕਹਿਣਾ ਹੈ? ਠੀਕ ਹੈ, ਠੀਕ ਹੈ, ਮਜ਼ਬੂਤ ਧਿਰ ਦੇ ਤੌਰ ਤੇ ਇਕੱਠੇ ਕੀਤਾ ਜਾ ਰਿਹਾ ਜੀ। ਠੀਕ ਹੈ, ਇਕੱਠੇ ਕੀਤਾ ਜਾ ਰਿਹਾ। ਬੀਜੇਪੀ ਦੇ ਵੱਲੋਂ ਦੀ ਸਾਡੇ ਨਾਲ ਅਸ਼ੋਕ ਸਰੀਨ ਜੁੜ ਗਏ ਨੇ। ਅਸ਼ੋਕ ਜੀ ਤੁਹਾਡਾ ਸਵਾਗਤ ਹੈ, ਤੁਸੀਂ ਥੋੜਾ ਦੇਰੀ ਦੇ ਨਾਲ ਜੁੜੇ ਹੋ, ਚਰਚਾ ਹੋ ਰਹੀ ਹੈ, ਆਮ ਆਦਮੀ ਪਾਰਟੀ ਦੇ ਬੁਲਾਰੇ ਵੀ ਜੁੜਨਗੇ, ਉਹਨਾਂ ਦੀ ਵੀ ਰਾਏ ਲਵਾਂਗੇ, ਪਰ ਇਹ ਕਿਹਾ ਜਾ ਰਿਹਾ ਹੈ ਪਹਿਲਾਂ ਤਾਂ ਇਹ ਜੋ ਅੱਜ ਫੈਸਲਾ ਆਇਆ ਉਸ ਦੇ ਉੱਤੇ ਤੁਸੀਂ ਕੀ ਕਹਿਣਾ ਚਾਹੋਗੇ, ਕਿਵੇਂ ਇਸ ਫੈਸਲੇ ਨੂੰ ਦੇਖਦੇ ਹੋ ਕਿ ਰਾਜਪਾਲ ਨੇ ਤਾਂ ਕਹਿਤਾ ਕਿ ਮੈਂ ਤਾਂ ਰੋਕ ਲਗਾਈ ਨਹੀਂ ਸੀਗੀ, ਦੂਜੇ ਪਾਸੇ ਦੋਹਾਂ ਹੀ ਧਿਰਾਂ ਦੇ ਟਿੱਪਣੀਆਂ ਕੀਤੀਆਂ ਨੇ ਚੀਫ ਜਸਟਿਸ ਨੇ, ਸੁਪਰੀਮ ਕੋਰਟ ਨੇ, ਕਿ ਤੁਸੀਂ ਜੋ ਹੈ ਇੱਕ ਦੂਜੇ ਨੂੰ ਜਵਾਬ ਦਿਓ, ਇੱਕ ਦੂਜੇ ਨੂੰ ਪਾਬੰਦ ਹੋ, ਅਤੇ ਦੂਸਰੇ ਪਾਸੇ ਕਾਂਗਰਸ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਆਪ ਅਤੇ ਬੀਜੇਪੀ ਜੋ ਨੇ 2024 ਤੋਂ ਪਹਿਲਾਂ ਅਜਿਹਾ ਮਾਹੌਲ ਜੋ ਹੈ ਜਾਣ ਬੁੱਝ ਕੇ ਕ੍ਰੀਏਟ ਕਰ ਰਹੇ ਨੇ। ਦੇਖੋ, ਅੱਜ ਸੁਪਰੀਮ ਕੋਰਟ ਦੇ ਸਵਾਗਤ ਦਾ ਅਸੀਂ ਫੈਸਲਾ ਕਰਦੇ ਹਾਂ। ਸੁਪਰੀਮ ਕੋਰਟ ਦੇ ਫੈਸਲੇ ਨੇ ਤੈਅ ਕਰ ਦਿੱਤਾ ਕਿ ਵਾਕਈ ਜਿਹੜੇ ਆਪਣੇ ਸੀਐਮ ਸਾਹਿਬ ਹੈ ਉਹ ਜਵਾਬਦੇਹ ਹੈ, ਇਹ ਕਿਉਂਕਿ ਇਹ ਕਹਿੰਦੇ ਸੀ ਅਸੀਂ ਗਵਰਨਰ ਨੂੰ ਮੰਨਦੇ ਹੀ ਨਹੀਂ। ਦੇਖੋ, ਪੰਜਾਬ ਦੇ ਅੰਦਰ ਕਾਂਗਰਸ ਦੀ ਵੀ ਸਰਕਾਰ ਰਹੀ ਹੈ, ਅਕਾਲੀ ਦਲ ਭਾਜਪਾ ਦੀ ਸਰਕਾਰ ਰਹੀ ਹੈ, ਕਦੀ ਇਹੋ ਜਿਹੀ ਕਨਫਲਿਕਟ ਪੈਦਾ ਹੀ ਨਹੀਂ ਹੋਈ। ਕਦੀ ਜੋ ਗਵਰਨਰ ਨੂੰ ਕਿਹਾ ਜਾਂਦਾ ਸੀ ਸਰਕਾਰ ਵੱਲੋਂ ਉਹੀ ਵਿਧਾਨ ਸਭਾ ਦੇ ਵਿੱਚ ਹੁੰਦਾ ਸੀ। ਤੁਸੀਂ ਦੇਖੋ, ਪਿਛਲੀ ਸਪਤੰਬਰ ਦੇ ਵਿੱਚ ਜਦੋਂ ਇਹਨਾਂ ਨੇ 25-25 ਕਰੋੜ ਆਪਰੇਸ਼ਨ ਲੋਟਸ ਆ ਗਿਆ ਜੀ, ਉਹਦੇ ਨਾਮ ਦੇ ਲੈ ਕੇ ਕਿੰਨਾ ਹਾ ਹੱਲਾ ਕੀਤਾ ਸੀਗਾ ਜੀ, ਵਿਸ਼ੇਸ਼ ਇਜਲਾਸ ਬੁਲਾ ਲਿਆ, ਪਰਮਿਸ਼ਨ ਲਿੱਤੀ ਪਰਾਲੀ ਤੇ ਬਿਜਲੀ ਦੇ ਉੱਤੇ, ਪਰ ਉੱਥੇ ਪ੍ਰਸਤਾਵ ਪਾਸ ਕੀਤਾ ਉਹ ਵਾਲਾ। ਝੂਠ ਬੋਲਣ ਦੇ ਵਿੱਚ ਇਹ ਮਾਹਿਰ ਹੈ, ਕਿਉਂਕਿ ਆਮ ਆਦਮੀ ਪਾਰਟੀ ਹਰ ਰੋਜ਼, ਜਿਸ ਤੋਂ ਪਹਿਲਾਂ ਮੇਰੇ ਤੋਂ ਪਹਿਲਾਂ ਜਿੱਦਾਂ ਕਾਂਗਰਸ ਦੇ ਪ੍ਰਵਕਤਾ ਮਿੱਤਰ ਦੱਸਦੇ ਸੀ, ਹਰ ਰੋਜ਼ ਸਵੇਰੇ ਕਤਲ ਹੋ ਰਹੇ ਆ, ਵਪਾਰੀ ਡਰੇ ਹੋਏ ਆ, ਨੌਜਵਾਨ ਪੰਜਾਬ 'ਚ ਨਹੀਂ ਰਹਿ ਰਹੇ, ਜਿਹੜੇ ਰਹਿ ਰਹੇ ਉਹ ਨਸ਼ੇ ਦੀ ਓਵਰਡੋਜ਼ ਨਾਲ ਮਰ ਰਹੇ ਆ, ਮਹਿਲਾਵਾਂ ਸੁਰੱਖਿਅਤ ਨਹੀਂ ਹੈ, ਅੱਜ ਵਪਾਰੀ ਪਲਾਇਨ ਕਰ ਗਏ, ਯੂਪੀ ਵੱਲ ਨੂੰ ਜਾ ਰਹੇ ਆ, ਪੰਜਾਬ ਦੀ ਜਿਹੜੀ ਆਰਥਿਕ ਸਥਿਤੀ ਉਹ ਵੀ ਕਮਜ਼ੋਰ ਹੋ ਰਹੀ ਹੈ, ਪੰਜਾਬ ਦੀ ਕਾਨੂੰਨ ਵਿਵਸਥਾ ਜਿਹੜੀ ਹੈ ਇਹ ਸਾਰਾ ਘਟਨਾਕ੍ਰਮ ਦਾ ਕਾਰਨ ਹੈ। ਜਿਹਨੂੰ ਜਿਹੜੇ ਮੁੱਖ ਮੰਤਰੀ ਸਾਹਿਬ ਹੈ ਕਤਲ ਹੋ ਜਾਂਦੇ ਆ ਸਰੇਆਮ, ਉਹ ਕਹਿੰਦੇ ਮਾਮੂਲੀ ਘਟਨਾ ਹੈ, ਥਾਣਿਆਂ 'ਤੇ ਕਬਜ਼ਾ ਹੋ ਰਿਹਾ ਇਹ ਮਾਮੂਲੀ ਘਟਨਾ ਹੈ, ਪੁਲਿਸ ਦੇ ਸਿਰ 'ਚ ਦਾਤਰ ਮਾਰ ਰਿਹਾ ਮਾਮੂਲੀ ਘਟਨਾ, ਪੁਲਿਸ ਵਾਲਿਆਂ ਦੇ ਗੋਲੀ ਵੱਜ ਰਹੀ ਹੈ ਇਹ ਮਾਮੂਲੀ ਘਟਨਾ, ਇਹ ਵੱਡੀ ਘਟਨਾ ਕਿਹੜੀ ਹੁੰਦੀ ਹੈ ਇਸ ਤੋਂ? ਇਹਦੀ ਜਿਹੜੀ ਐਕਸਪਲੇਨੇਸ਼ਨ ਹੈ ਉਹ ਮੁੱਖ ਮੰਤਰੀ ਸਾਹਿਬ ਦੇਣ ਨੂੰ ਤਿਆਰ ਨਹੀਂ ਹੈ। ਇੱਕ ਹੋਰ, ਘੁਟਾਲਿਆਂ ਦੇ ਉੱਤੇ ਗੱਲਾਂ ਕਰਦੇ ਸੀ ਦਿੱਲੀ 'ਚ, ਜਦੋਂ ਸੁਪਰੀਮ ਕੋਰਟ ਇਹਨਾਂ ਦੇ ਹੱਕ 'ਚ ਬੋਲਦੀ ਹੈ ਜਾਂ ਜਦੋਂ ਇਹ ਕਿਸੇ ਬੰਦੇ ਨੂੰ ਫੜਦੇ ਆ, ਪੰਜਾਬ 'ਚ ਕਾਂਗਰਸ ਦਾ ਕੋਈ ਵਿਜੀਲੈਂਸ ਵਾਲਾ ਬੰਦਾ ਫੜਦਾ ਹੈ ਤਾਂ ਕਾਨੂੰਨ ਅਨੁਸਾਰ ਕਾਰਵਾਈ ਹੈ, ਜਦੋਂ ਇਹਨਾਂ ਦਾ ਕੋਈ ਫੜਿਆ ਜਾਂਦਾ ਉਦੋਂ ਕਹਿ ਦਿੰਦੇ ਕਾਨੂੰਨ ਦੀ ਦੁਰਵਰਤੋਂ ਹੈ। ਦੇਖੋ, ਇਹ ਦੋਹਰੇ ਮਾਨਸਿਕਤਾ ਦੇ ਨਾਲ, ਦੋਹਰੇ ਚਰਿੱਤਰ ਦੇ ਨਾਲ ਇਹ ਸਰਕਾਰ ਚੱਲ ਰਹੀ ਹੈ, ਜਿਸ ਦੇ ਕਰਕੇ ਪੰਜਾਬ ਪਿਸ ਰਿਹਾ, ਪੰਜਾਬੀ ਪਿਸ ਰਿਹਾ, ਪੰਜਾਬੀਅਤ ਪਿਸ ਰਹੀ ਹੈ। ਠੀਕ ਹੈ ਅਸ਼ੋਕ ਜੀ, ਇੱਕ ਛੋਟਾ ਜਿਹਾ ਸਵਾਲ ਇਹ ਹੈ, ਠੀਕ ਹੈ ਤੁਸੀਂ ਕਹਿ ਰਹੇ ਹੋ ਕਿ ਗਲਤ ਤਰੀਕੇ ਦੇ ਨਾਲ ਉਹ ਕਰਦੇ ਨੇ, ਕਾਨੂੰਨ ਨੂੰ ਲੈ ਕੇ ਦੁਹਾਈ ਪਾਉਂਦੇ ਰਹੇ ਨੇ, ਪਰ ਮੇਰਾ ਸਵਾਲ ਇਹ ਹੈ ਕਿ ਆਖਰ ਬਾਕੀ ਕਿਤੇ ਅਜਿਹਾ ਕੁਝ ਕਿਉਂ ਨਹੀਂ ਹੋ ਰਿਹਾ? ਸਿਰਫ ਇੱਕ ਆਮ ਆਦਮੀ ਪਾਰਟੀ ਦੀਆਂ ਸਰਕਾਰਾਂ 2 ਸੂਬਿਆਂ ਦੇ ਵਿੱਚ ਨੇ, ਹੈ ਨਾ, ਇੱਕ ਤਾਂ ਦਿੱਲੀ ਦੇ ਵਿੱਚ ਹੋਗੀ, ਇੱਕ ਆਪਣੇ ਪੰਜਾਬ ਦੇ ਵਿੱਚ ਹੋਗੀ, ਦੋਨਾਂ ਹੀ ਥਾਵਾਂ ਦੇ ਉੱਤੇ ਇੱਥੇ ਉਪਰਾਜਪਾਲ ਦੇ ਨਾਲ ਕੌਨਫਲਿਕਟ ਹੋਇਆ ਪਿਆ, ਉਹ ਕਹਿ ਰਹੇ ਨੇ ਕਿ ਉਪਰਾਜਪਾਲ ਜੋ ਨੇ ਕੇਂਦਰ ਦੇ ਇਸ਼ਾਰੇ ਦੇ ਉੱਤੇ ਕੰਮ ਕਰ ਰਹੇ ਨੇ, ਦੂਜੇ ਪਾਸੇ ਪੰਜਾਬ ਦੇ ਵਿੱਚ ਤਾਂ ਤੁਸੀਂ ਦੇਖ ਹੀ ਲਿਆ ਹੋਣਾ, ਉਹ ਕਹਿ ਰਹੇ ਨੇ ਕਿ ਪੰਜਾਬ 'ਚ ਵੀ ਬੀਜੇਪੀ ਦੇ ਇਸ਼ਾਰੇ 'ਤੇ ਕੰਮ ਹੋ ਰਿਹਾ ਕਿ ਕਿਸੇ ਵੀ ਹੋਰ ਗੈਰ ਕਿਸੇ ਵੀ ਹੋਰ ਸੂਬੇ ਦੇ ਵਿੱਚ ਜੋ ਗਵਰਨਰ ਨੂੰ ਸਰਕਾਰਾਂ ਕਹਿੰਦੀਆਂ ਉਹ ਕਰਦੀਆਂ, ਝੂਠ ਬੋਲ ਕੇ ਇਜਲਾਸ ਨਹੀਂ ਪਾਸ ਕਰਾਉਂਦੀਆਂ, ਇਜਲਾਸ ਦੀ ਜਿਹੜੀਆਂ ਪਾਸ ਕਰਾਉਣ ਦੀ ਪਰਮਿਸ਼ਨ ਮੰਗਦੀਆਂ, ਜੋ ਕਹਿੰਦੀਆਂ ਉਹ ਕਰਦੀਆਂ ਪਈਆਂ, ਉਹੀ ਇਜਲਾਸ 'ਚ ਹੁੰਦਾ, ਆਊਟ ਆਫ ਦੀ ਲਾਅ ਜਾ ਕੇ ਉਹ ਕੋਈ ਡਿਸਕਸ਼ਨਸ ਨਹੀਂ ਲੈ ਕੇ ਆਉਂਦੇ। ਬੇਭਰੋਸਗੀ ਮਤਾ, ਕਰੋੜਾਂ ਰੁਪਇਆ ਲੱਗਦਾ ਜੀ ਇੱਕ ਦਿਨ ਦੀ ਇਹਦੀ ਕਾਰਵਾਈ ਨੂੰ, ਬੇਭਰੋਸਗੀ ਮਤਾ 92 ਇਹਨਾਂ ਦੇ MLA ਹੋਣ, ਤੇ ਬੇਭਰੋਸਗੀ ਮਤਾ
ਆਪੋਜੀਸ਼ਨ ਲੈ ਕੇ ਆਉਂਦਾ ਇਹ ਜਿਹੜੀ ਬਹੁਮਤ 'ਚ ਸਰਕਾਰ ਉਹ ਲੈ ਕੇ ਆ ਰਹੀ ਹੈ ਕਹਿਣ ਤੋਂ ਇਹ ਭਾਵ ਹੈ ਕਿ ਇਹ ਜਿਹੜੇ ਇਹੋ ਜਿਹੇ ਬੇਭਰੋਸਗੀ ਮਤਾ ਵਿਸ਼ੇਸ਼ ਇਲਾਜ ਅਸੀਂ ਜੀ ਬੀਜੇਪੀ ਦੇ ਖਿਲਾਫ਼ ਲੈ ਕੇ ਆਉਣਾ ਤੁਹਾਨੂੰ ਕੌਣ ਜਿਹੜੇ ਕੰਮ ਕਰਨ ਵਾਸਤੇ ਸਰਕਾਰ ਚੁਣੀ ਹੈ ਮੈਂਡੇਟ ਆਇਆ ਐਡਾ ਵੱਡਾ ਉਹ ਕੰਮ ਕਰਨੇ ਚਾਹੀਦੇ ਹੈ ਇਹ ਕਿਉਂਕਿ ਲੋਕਾਂ ਦਾ ਪੈਸਾ ਹੈ ਤੁਹਾਡਾ ਸਾਡਾ ਸਾਰਿਆਂ ਦਾ ਪੈਸਾ ਹੈ ਔਰ ਜਿਸ ਗੱਲਾਂ ਦੇ ਉੱਤੇ ਗੱਲ ਕਰਨੀ ਚਾਹੀਦੀ ਹੈ ਅੱਜ ਪੰਜਾਬ ਦੇ ਉੱਤੇ ਜੇ ਨਸ਼ੇ ਦੀ ਗੱਲ ਕਰਦੇ ਹਾਂ ਇਹ ਜਵਾਬ ਇਹ ਕਹਿੰਦੇ ਅਸੀਂ ਤੁਹਾਨੂੰ ਜਵਾਬ ਦੇ ਨਹੀਂ ਜੇ ਭ੍ਰਿਸ਼ਟਾਚਾਰ ਤੇ ਗੱਲ ਕਰਦੇ ਹਾਂ MLA ਮੰਤਰੀ ਇਹਨਾਂ ਦੇ ਫੜੇ ਜਾ ਰਹੇ ਹੈ ਇਹ ਕਹਿੰਦੇ ਅਸੀਂ ਇਹਨਾਂ ਤੇ ਜਵਾਬ ਦੇ ਨਹੀਂ ਹੁਣ ਤੇ ਸਿਸੋਦੀਆ ਜੀ ਫੜੇ ਗਏ ਹੈ ਜਿਹੜਾ ਘੁਟਾਲਾ ਪੰਜਾਬ ਐਕਸਾਈਜ਼ ਪਾਲਿਸੀ 'ਚ ਹੋਇਆ ਸੀ ਉਹਦੇ ਤੋਂ ਤਾਂ ਹੁਣ ਇਹਨਾਂ ਨੇ ਪਹਿਲਾਂ ਸੁਪਰ ਐਲਵਨ ਦਿੱਤੇ ਸੀ ਚਾਰ ਜੀ ਉਹ ਜਿਹੜੇ ਲੋਕ ਦਿੱਲੀ 'ਚ ਦੋਸ਼ੀ ਸੀ ਹਰਿਆਣੇ ਦੇ ਬਲੈਕਲਿਸਟਡ ਸੀ ਹੁਣ ਨਵੀਂ ਪਾਲਿਸੀ ਜਿਹੜੀ ਹੈ ਇੰਟਰੋਡਿਊਸ ਕਰਨ ਜਾ ਰਿਹਾ ਉਹਦੇ 'ਤੇ ਮੀਟਿੰਗਾਂ ਕਰ ਲਈਆਂ ਹੁਣ ਕਹਿੰਦੇ ਅਸੀਂ ਠੇਕੇਦਾਰਾਂ ਨੂੰ ਵੀ ਐਲਵਨ ਦੇਵਾਂਗੇ 250 ਗੁਣਾ ਸ਼ਰਾਬ ਪੰਜਾਬ 'ਚ ਵਿਕਾਤੀ ਇਹਨਾਂ ਨੇ ਜ਼ਿਆਦਾ ਗਲੀ ਗਲੀ 'ਚ ਸ਼ਰਾਬ ਮਿਲਣ ਲੱਗ ਪਈ ਨਸ਼ੇ ਦੀ ਓਵਰਡੋਸ ਨਾਲ ਠੀਕ ਹੈ ਠੀਕ ਹੈ ਉਹਦੇ 'ਤੇ ਦੱਸਣ ਨੂੰ ਤਿਆਰ ਨਹੀਂ ਹੈ ਸਿਰਫ ਪ੍ਰੋਪਾਗੈਂਡਾ ਪੋਲਿਟਿਕਸ ਹੈ ਜੀ ਜੀ ਠੀਕ ਹੈ ਠੀਕ ਹੈ ਪੰਜਾਬ ਜਿਹੜਾ ਪਿਸਟ ਹੈ ਠੀਕ ਹੈ ਅਸ਼ੋਕ ਸਰੀਨ ਜੀ ਮੈਂ ਤੁਹਾਨੂੰ ਰੋਕਣਾ ਚਾਹਾਂਗਾ ਸਾਡੇ ਨਾਲ ਹੁਣ ਆਮ ਆਦਮੀ ਪਾਰਟੀ ਦੇ ਬੁਲਾਰੇ ਐਡਵੋਕੇਟ ਰਵਿੰਦਰ ਸਿੰਘ ਵੀ ਜੁੜ ਗਏ ਨੇ ਰਵਿੰਦਰ ਜੀ ਤੁਸੀਂ ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ ਪੂਰੇ ਘਟਨਾਕ੍ਰਮ ਨੂੰ ਜੋ ਅੱਜ ਵਾਪਰਿਆ ਦੋਹਾਂ ਤੁਹਾਨੂੰ ਤੇਰਿਆਂ ਨੂੰ ਨਸੀਹਤ ਦਿੱਤੀ ਗਈ ਹੈ ਸੁਪਰੀਮ ਕੋਰਟ ਦੇ ਵੱਲੋਂ ਦੀ ਤਾਂ ਕਿਹਾ ਗਿਆ ਕਿ ਸਰਕਾਰ ਵੀ ਪਾਬੰਦ ਹੈ ਜੇ ਰਾਜਪਾਲ ਸਾਹਿਬ ਕੋਈ ਜਾਣਕਾਰੀ ਮੰਗਦੇ ਨੇ ਤਾਂ ਤੁਹਾਨੂੰ ਦੇਣ 'ਚ ਦਿੱਕਤ ਨਹੀਂ ਹੋਣੀ ਚਾਹੀਦੀ ਅਤੇ ਜੇ ਰਾਜਪਾਲ ਸਾਹਿਬ ਨੂੰ ਵੀ ਕਿਹਾ ਕਿ ਜੇ ਕੈਬਨਿਟ ਨੇ ਫੈਸਲਾ ਲੈ ਲਿਆ ਹੈ ਕਿ ਉਹਨਾਂ ਨੇ ਸੈਸ਼ਨ ਸੱਦਣਾ ਤਾਂ ਤੁਸੀਂ ਵੀ ਇਸ ਦੇ ਉੱਤੇ ਕੋਈ ਇਤਰਾਜ਼ ਨਹੀਂ ਜ਼ਾਹਰ ਕਰ ਸਕਦੇ ਸ਼ਸ਼ੀਵੀਰ ਜੀ ਹੈ ਜੀ ਸ਼ਸ਼ੀਵੀਰ ਜੀ ਜੀ ਸਰ ਪਹਿਲੀ ਗੱਲ ਤਾਂ ਸਰ ਜਦੋਂ ਔਨ ਮਾਨਯੋਗ ਸੁਪਰੀਮ ਕੋਰਟ ਨੇ ਬੜੀ ਕਲੀਅਰ ਕੱਟ ਗੱਲ ਕਹੀ ਹੈ ਉਹਦੇ ਵਿੱਚ ਅੱਜ ਕਿਉਂਕਿ ਕਾਨੂੰਨ ਤੋਂ ਉੱਪਰ ਕੋਈ ਵੀ ਵਿਅਕਤੀ ਨਹੀਂ ਹੈਗਾ ਚਾਹੇ ਉਹ ਗਵਰਨਰ ਹੈ ਚਾਹੇ ਉਹ ਸੀਐਮ ਹੈ ਚਾਹੇ ਕੋਈ ਆਮ ਇਨਸਾਨ ਹੈ ਕਾਨੂੰਨ ਸਭ ਤੋਂ ਉੱਪਰ ਹੈਗਾ ਅੱਜ ਉਹੀ ਚੀਜ਼ ਡਿਸਕਸ ਕੀਤੀ ਹੈ ਕਿਉਂਕਿ ਗਵਰਨਰ ਹੈਜ਼ ਟੂ ਐਕਟ ਔਨ ਦਾ ਐਡਵਾਈਸ ਆਫ ਦਾ ਕਾਉਂਸਲ ਆਫ ਦਾ ਮਿਨਿਸਟਰਸ ਉਹੀ ਗੱਲ ਉਹਨਾਂ ਨੇ ਉੱਥੇ ਡਿਸਕ੍ਰਾਈਬ ਕੀਤੀ ਹੈ ਕਿ ਗਵਰਨਰ ਸਾਹਿਬ ਨੇ ਉਹੀ ਕੁਛ ਕਰਨਾ ਹੈ ਜੋ ਇੱਕ ਕੈਬਨਿਟ ਨੇ ਉਹਨਾਂ ਨੂੰ ਐਡਵਾਈਸ ਕਰਨਾ ਹੈ ਜੀ ਜੀ ਤੇ ਉਹਨਾਂ ਨੇ ਉਹੀ ਚਾਹੇ ਜੋ ਉਹ ਬਜਟ ਅਲਾਸ ਬੁਲਾਉਣ ਦੀ ਗੱਲ ਹੋਵੇ ਚਾਹੇ ਸੈਸ਼ਨ ਬੁਲਾਉਣ ਦੀ ਗੱਲ ਹੋਵੇ ਸੋ ਕਿਸੇ ਵੀ ਤਰੀਕੇ ਨਾਲ ਰਾਜਨੀਤੀਕਰਨ ਨਹੀਂ ਕਰ ਸਕਦੇ ਤੁਸੀਂ ਦੇਖੋਗੇ ਕਿ ਜਿਸ ਤਰੀਕੇ ਨਾਲ ਰਾਜਨੀਤੀਕਰਨ ਕੀਤਾ ਜਾ ਰਿਹਾ ਜੀ ਬੀਜੇਪੀ ਵੱਲੋਂ ਕਿਉਂਕਿ ਬੀਜੇਪੀ ਮਸ਼ਹੂਰ ਹੈ ਜਿੱਥੇ ਡਾਇਰੈਕਟ ਵੇ ਨਾਲ ਰੂਲ ਨਹੀਂ ਕਰ ਪਾਉਂਦੀ ਉੱਥੇ ਇਨਡਾਇਰੈਕਟ ਵੇ ਨਾਲ ਤੰਗ ਕਰਦੀ ਹੈ ਤੁਸੀਂ ਵੈਸਟ ਬੰਗਾਲ ਦੀ ਐਗਜ਼ਾਮਪਲ ਲੈ ਲਓ ਵੈਸਟ ਬੰਗਾਲ 'ਚ ਗਵਰਨਰਸ ਨੇ ਕਿੰਨਾ ਤੰਗ ਕੀਤਾ ਕਿੰਨਾ ਉਹਨਾਂ ਨੇ ਉੱਥੇ ਜਾ ਕੇ ਵਾਰ ਵਾਰ ਚਾਹੇ ਉਹਨਾਂ ਕੋਲੋਂ ਸਟੇਟਸ ਪੁੱਛਣ ਦੀ ਗੱਲ ਸੀਗੀ ਚਾਹੇ ਉਹਨਾਂ ਦੇ ਅੜਚਨ ਬਣਨ ਦੀ ਗੱਲ ਸੀਗੀ ਸਿਮਿਲਰ ਵੀ ਤਾਂ ਰਾਜਸਥਾਨ ਜਿੱਥੇ ਕਾਂਗਰਸ ਦੀ ਗਵਰਨਮੈਂਟ ਸੀਗੀ ਉੱਥੇ ਵੀ ਗਵਰਨਰਸ ਨੇ ਗਵਰਨਰ ਨੇ ਕਿਸ ਤਰੀਕੇ ਤੰਗ ਕੀਤਾ ਦਿੱਲੀ ਦੀ ਐਗਜ਼ਾਮਪਲ ਤੁਹਾਡੇ ਸਾਹਮਣੇ ਹੀ ਹੈ ਪਰ ਇੱਕ ਚੀਜ਼ ਦੇਖਣ ਵਾਲੀ ਗੱਲ ਹੈ ਜਿੱਥੇ ਬੀਜੇਪੀ ਰੂਲਡ ਸਟੇਟਸ ਨੇ ਉੱਥੇ ਗਵਰਨਰ ਨਾਲ ਪੰਗਾ ਕਿਉਂ ਨਹੀਂ ਪੈਂਦਾ ਜਾਂ ਉੱਥੇ ਗਵਰਨਰ ਇੰਨੇ ਐਕਟਿਵ ਕਿਉਂ ਨਹੀਂ ਹੁੰਦੇ ਲੋਕਾਂ ਦੇ ਹਿੱਤਾਂ ਨੂੰ ਲੈ ਕੇ ਲੋਕਾਂ ਦੀ ਨਰੇਟਿਵ ਨੂੰ ਲੈ ਕੇ ਕਿਸੇ ਵੀ ਤਰੀਕੇ ਨਾਲ ਬੀਜੇਪੀ ਆਪਣਾ ਜਿਹੜਾ ਨਰੇਟਿਵ ਹੈ ਜਾਂ ਬੀਜੇਪੀ ਦੀ ਜਿਹੜੀ ਵਿਚਾਰਧਾਰਾ ਹੈ ਅਗਰ ਤੁਸੀਂ ਗਵਰਨਰ ਦੇ ਥਰੂ ਤੁਸੀਂ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕਰੋਗੇ ਉਹ ਪ੍ਰੈਕਟੀਕਲੀ ਪੋਸੀਬਲ ਨਹੀਂ ਹੈ ਅੱਜ ਮਾਨਯੋਗ ਸੁਪਰੀਮ ਕੋਰਟ ਨੇ ਉਹੀ ਫੈਸਲਾ ਦਿੱਤਾ ਹੈ ਮਾਨਯੋਗ ਸੁਪਰੀਮ ਕੋਰਟ ਨੇ ਕਲੀਅਰ ਕੱਟ ਗੱਲ ਕਹੀ ਹੈ ਕਿ ਤੁਹਾਡੇ ਕੋਲ ਕੋਈ ਇਖਤਿਆਰ ਨਹੀਂ ਹੈ ਜੋ ਚੁਣੀ ਹੋਈ ਲੋਕਾਂ ਦੇ ਨੁਮਾਇੰਦੇ ਨੇ ਜਾਂ ਚੁਣੀ ਹੋਈ ਸਰਕਾਰ ਹੈ ਅਗਰ ਕੋਈ ਆਪਣਾ ਬਜਟ ਪੇਸ਼ ਕਰਨਾ ਚਾਹੁੰਦੇ ਨੇ ਸੈਸ਼ਨ ਬੁਲਾਉਣਾ ਚਾਹੁੰਦੇ ਤੁਸੀਂ ਉਹਦੇ 'ਚ ਅੜਚਨ ਨਹੀਂ ਬਣ ਸਕਦੇ ਹੋ ਪਰਪਸ ਕੀ ਹੈ ਉਹਨਾਂ ਨੇ ਕਿਹਾ ਜੀ ਮੈਂ 'ਚ ਲੀਗਲ ਐਡਵਾਈਸ ਲਵਾਂਗਾ ਓਨੇਬਲ ਸੁਪਰੀਮ ਕੋਰਟ ਨੇ ਬਹੁਤ ਕਲੀਅਰ ਕੀਤਾ ਕਿ ਤੁਸੀਂ ਲੀਗਲ ਐਡਵਾਈਸ ਨਹੀਂ ਲੈ ਸਕਦੇ ਕੀ ਲੀਗਲ ਐਡਵਾਈਸ ਵਾਲੀ ਗੱਲ ਹੈ ਤੁਸੀਂ ਜੋ ਉਹਨਾਂ ਨੇ ਕਿਹਾ ਜੋ ਉਹਨਾਂ ਦੀ ਐਡਵਾਈਸ ਹੈ ਉਹਦੇ 'ਤੇ ਐਕਟ ਕਰਨਾ ਹੈ ਪਰ ਬੀਜੇਪੀ ਆਦਤ ਤਾਂ ਮਜਬੂਰ ਹੈ ਬੀਜੇਪੀ ਨੇ ਜਿੱਥੇ ਸਰਕਾਰ ਨਹੀਂ ਬਣਦੀ ਉੱਥੇ ਇਨਡਾਇਰੈਕਟ ਵੇ ਨਾਲ ਤੰਗ ਕਰਨਗੇ ਚਾਹੇ ਉਹ ਐਸਜੀ ਹੈ ਚਾਹੇ ਗਵਰਨਰ ਹੈ ਚਾਹੇ ਉਹ ਆਪਣੇ ਹੋਰ ਮਸਲੇ ਨੇ ਪਰ ਬੀਜੇਪੀ ਨੂੰ ਐਸੀ ਸਿਆਸਤ ਤੋਂ ਬਚਣਾ ਚਾਹੀਦਾ ਜਾਂ ਐਸੀ ਸਿਆਸਤ ਤੋਂ ਗੁਰੇਜ਼ ਕਰਨਾ ਚਾਹੀਦਾ ਪਰ ਇਹ ਆਦਤਨ ਮਜਬੂਰ ਨੇ ਲੋਕਾਂ ਨੇ ਇਹਨਾਂ ਨੂੰ ਪਸੰਦ ਨਹੀਂ ਕੀਤਾ ਲੋਕਾਂ ਨੇ ਇਹਨਾਂ ਨੂੰ ਜਿੱਥੋਂ ਨਕਾਰਤਾ ਉੱਥੇ ਇਨਡਾਇਰੈਕਟ ਵੇ ਨਾਲ ਤੰਗ ਕਰਨਾ ਸ਼ੁਰੂ ਕਰ ਦਿੰਦੇ ਨੇ ਉਹ ਲੋਕਾਂ 'ਚ ਇਹ ਕਲੀਅਰ ਹੈ ਮੈਸੇਜ ਹੈ ਬੀਜੇਪੀ ਦਾ ਵੀ ਕਿ ਬੀਜੇਪੀ ਜਿਸ ਤਰੀਕੇ ਦੇ ਨਾਲ ਸੰਵਿਧਾਨ ਦਾ ਘਾਨ ਕਰ ਰਹੀ ਹੈ ਦੂਸਰੇ ਪਾਸੇ ਤੁਸੀਂ ਹੁਣੇ ਅਸ਼ੋਕ ਜੀ CBI ਦੀ ਗੱਲ ਕਰ ਰਹੇ ਸੀਗੇ ਹੁਣੇ ਕਹਿ ਰਹੇ ਸੀਗੇ ਤੁਸੀਂ ਮਨੀਸ਼ ਜੀ ਨੇ ਹਜ਼ਾਰਾਂ ਕਰੋੜਾਂ ਦਾ ਘਟਾਲਾ ਕਰਤਾ ਕਿੰਨੇ ਰੁਪਏ ਫੜੇ ਪਈ ਅੱਜ ਤੱਕ ਸਾਲ ਤੋਂ ਉੱਪਰ ਡਰਿਲਿੰਗ ਕਰ ਲਈ ਤੁਸੀਂ ਸਾਲ ਦੇ ਵਿੱਚ ਕਿੰਨੇ ਰੁਪਏ ਰਿਕਵਰ ਕਰ ਲਏ ਤੁਸੀਂ ਮਨੀਸ਼ ਸਿਸੋਦੀਆ ਦੇ ਕੋਲੋਂ ਪੈਸੇ ਦਾ ਦੱਸ ਦਿਓ ਫਿਗਰ 10 ਕਰੋੜ 10,000 ਕਰੋੜ 10,000 ਕਰੋੜ ਕਹਿ ਰਹੇ ਹੋ 10 ਰੁਪਏ ਵੀ ਰਿਕਵਰ ਹੋਏ ਅੱਜ ਤੱਕ ਉਹਦੇ ਵਿੱਚੋਂ ਉਹ ਸਾਰਿਆਂ ਦੇ ਸਾਹਮਣੇ ਹੈ ਭਾਈ ਜਿਸ ਤਰੀਕੇ ਦੇ ਨਾਲ ਤੁਸੀਂ ਆਪਣਾ ਇੰਪਲੀਮੈਂਟ ਕਰ ਰਹੇ ਹੋ ਜਿਸ ਤਰੀਕੇ ਨਾਲ CBI ਦੀ ਰੇਡ ਮੈਂ ਰਿਪੀਟ ਨਹੀਂ ਕਰਾਂਗਾ ਨਰਾਇਣ ਰਾਣੇ ਦੇ ਖਿਲਾਫ਼ ਕਿਉਂ ਕੀਤਾ ਤੁਸੀਂ ਉਹਦੇ ਖਿਲਾਫ਼ ਕਿਉਂ ਨਹੀਂ CBI ਇਨਕੁਆਇਰੀ ਬਣੀ ਤੁਸੀਂ ਸੁਭੇਂਦਰ ਅਧਿਕਾਰੀ ਦੇ ਖਿਲਾਫ਼ ਕਿਉਂ ਨਹੀਂ ਗਏ ਜਿੰਨਾ ਬੰਦਿਆਂ ਨੇ ਬੀਜੇਪੀ ਜੁਆਇਨ ਕਰ ਲਈ ਉਹ ਵਾਸ਼ਿੰਗ ਮਸ਼ੀਨ ਦਾ ਪ੍ਰੋਡਕਟ ਬਣ ਗਏ ਵਾਸ਼ਿੰਗ ਮਸ਼ੀਨ 'ਚੋਂ ਪਾਸ ਹੋ ਗਏ ਉਹਨਾਂ ਨੂੰ ਤੁਸੀਂ ਐਗਜ਼ੰਪਟ ਕਰਤਾ ਉਹਨਾਂ ਦੇ ਖਿਲਾਫ਼ CBI ਵੀ ਵਿਡਰੋ ED ਵੀ ਵਿਡਰੋ ਬਿਨਾਂ ਗੱਲ ਤੋਂ ਵਿਡਰੋ ਕੋਈ ਸਿੱਧਾ ਕਲੀਨ ਚਿੱਟ ਦਿੱਤੀ ਗਈ ਕਲੀਨ ਚਿੱਟ ਵੀ ਨਹੀਂ ਵੰਡੀ ਸਰ ਇਹਨਾਂ ਨੇ ਜਿਹੜੀ ਉਹਨਾਂ ਨੂੰ ਡਾਇਰੈਕਟ
वॉशिंग मशीन चो लंघाया जो बीजेपी का पट्टा गल च पाया बीजेपी ने जो अपनी लैटर दी हुई ज्वाइनिंग उन्होंने क्लीन चिट मान लिया उन्होंने सीबीआई ईडी उत्थे खत्म हो गई। उस दिन तो बाद किसी के खिलाफ एक रुपये की रिकवरी नहीं निकली, हजार लखा करोड़ के घोटाले से जो बीजेपी ज्वाइन करता है वह क्लीन चिट हो जाता है। मनीष जी ने अज तो चार महीने पहला प्रेस कॉन्फ्रेंस की थी, उन्होंने कहा कि मेरे से प्रैशर बना रहे हैं कि तुम बीजेपी ज्वाइन कर लो, साढ़े को सीएम चेहरा नहीं है, तुम अपना धड़ा लैके इधर आ जाओ, अड़े खिलाफ कोई कार्रवाई नहीं करा उ। सो वो तो ऑलरेडी दस चुके हैं बीजेपी का मंशा क्लीयर है, तुम तो जिथे इलैक्शन जितते नहीं जाते उत्थे इस तरीके की अड़चन पाते हो। सिमिलर टॉपिक गवर्नर वाले सिस्टम के भी सी, गवर्नर साहब हिंडरस नहीं बन सकते थे, तुहाडे चैनल से डिबेट हुई थी, मैं आर्टिकल दस्या सी कॉन्स्टिट्यूशन का, अभी कानून के संविधान तो उपर कोई व्यक्ति नहीं है, चाहे वह सीएम है चाहे गवर्नर है, पर बीजेपी अपनी आदतों तो मजबूर है। तो बीजेपी रोजाना मैं किसी भी सूबे दे विच गवर्नर नूं इन्ना एक्टिवेट देखा ही नहीं कि गवर्नर साहब जाके कि सरहदा के उत्ते घूमते हो, ना तो यूपी के गवर्नर जिहड़े ने नेपाल के बॉर्डर के उत्ते देखते हैं, ना बिहार बॉर्डर के उत्ते जाते हैं, ना बिहार के गवर्नर जिहड़े ने यूपी बॉर्डर पर आते हैं। साडे गवर्नर साहब तो सारे कितने जा रहे हैं, इन्ने ज़्यादा एक्टिवेट किवें हो गए कि ये गवर्नर का हक हों इस तरह का, मैनू जानकारी नहीं है कि वो जा सूबे दे विच वख-वख थावां ते जाके दौरे करन या इस तरह के नाल होर भी काम जो ने सरकार दे वो देखण। देखो गुरप्रीत जी तुसी जिहड़ी गल कह रहे हो मैं उस गल ते आना, पर उस तो पहला मैं दसना चाहना, देखो अज आम आदमी पार्टी के प्रवक्ता यह कह रहे हैं भी दिल्ली च इन्हां दी सरकार पंजाब तो पहला दी चल रही है, बाकी सूबियां दा भी जिहड़ा इन्हां ने एग्जाम्पल दिता भी उहदे च सरकार पहला है, तां इह जिहड़ी गल है भी असीं राज्यपाल नूं मौका क्यों दईए भी सरकार दे विच उहनां दी इंटरफेरेंस होवे। यह जो मौका बनाया जा रहा है इस करके बनाया जा रहा है ता कि जिहड़े पंजाब दे लोकां नाल कीते हुए वादे ने ना तो पंजाब के लोग इन्हों को पुछन ना ओपोजिशन इन्हों को कोई पूछे और ना ही यह किसी जवाब दे है, इस करके यह जे मौके जान के बनाए जाते हैं भी जिदे विच राजपाल नू मौका मिले भी वो अपना पैर तरन और वो इंटरफेयर कर। हुण देखो अगर लॉ एंड ऑर्डर की सिचुएशन पंजाब सरकार के अंडर है, होम मिनिस्टर कौन ने साडे सीएम ने, अगर लॉ एंड ऑर्डर की सिचुएशन बिल्कुल सही हो, ड्रग्स जिहड़ा ये कहिंदे सी कि असीं 24 घंटे 48 घंटे असीं बंद कर देंगे, और अज नशिया का यह हाल हो चुका है भी 9-9, 10-10 साल के बच्चे है जिहड़े वो नशिया के विच पै चुके ने, तां इह जिहड़ा लूपहोल है इह जिहड़ी मिस एडमिनिस्ट्रेशन है जो पंजाब सरकार कर रही है उहदे करके गवर्नर नूं मौका मिल रहा है, क्योंकि देखो गवर्नर जिहड़ा हुंदा है उहदे उहने सारी एडमिनिस्ट्रेशन नूं सारा कुछ देखना हुंदा, एक रिपोर्ट भेजनी हुंदी है सेंटर नूं, और अगर साडी सरकार इस चीज़ नूं पूरे अपने दिल दे नाल शद्दत नाल अगर पंजाब दे माहौल नूं सांभदी होवे एडमिनिस्ट्रेशन नूं सांभदी होवे तां गवर्नर नूं मौका ही ना मिले। ठीक है, और दूसरी गल जिहड़ी जिहड़ी गल सोचण वाली इह है जी भी अज भी तुहाडी डिबेट ते आम आदमी पार्टी इह मन्नण लई मंजूर नहीं है भी सुप्रीम कोर्ट ने इन्हां नूं भी झाड़ पाई है भी तुसी इह जिहड़ा कुछ कर रहे हो तुहाडे भी जिहड़ी कॉन्स्टिट्यूशनल ड्यूटीज़ बनदियां है भी तुसी भी उहदे जवाब देओ। मैं उस गल नूं होर अगे लैके जावांगा, देखो अगर असीं ईमानदारी की गल करते हैं असीं अपने आप नूं टैग देने हैं भी असीं कट्टड़ ईमानदार हाँ, तुसीं कोई भी अपॉइंटमेंट करते हो कोई कुछ भी करते हो तुसीं उहदी इनफॉर्मेशन पहलां ही गवर्नर कोल भेज दो ताकि गवर्नर नूं मौका ही ना मिले, और दूसरी गल किते ना किते जिहड़ी जवाबदेही की गल है ये इस करके ये एपीसोड पैदा किए जा रहे हैं क्योंकि चोर मोरी नाल जिहड़ियां अपॉइंटमेंट्स हो रही तुसीं देखिया होना है भी पंजाब सरकार ने एक एक लख की तनखाह के उपर दो योगा इंस्ट्रक्टर रख रहे हैं जो पहला दिल्ली सरकार दे विच सी और जो उन्होंने पता एल जी लग्या तो उन्होंने कट के हुण पंजाब गवर्नमेंट ने एडजस्ट कर लिया, तो जिहड़े इह जे लूपहोल ने जिहड़ियां असीं चोर मोरी नाल ये काम कर रहे हैं ता ही तो असीं डरदे हाँ। इना एक सरकार तो वह सी जिहड़ी आरटीआई की गल करती सी जिहड़ी करती सी भी जो भी कोई सरकार फैसला लवे वह पब्लिक डोमेन च होवे, सरकार नूं तां चाहीदा जो भी एक एक फैसला ये अपॉइंटमेंट कर रहे हैं किसी की किसी नूं लैटर दे रहे हैं तो जनतक तौर पर उन्हां दे नाम दसे जाण, और ये इस करके नहीं किया जाता क्योंकि किते ना किते जिहड़ा भतीजावाद या भाईवाद की जिहड़ी प्रक्रिया अंदर खाते इन्हां दी सरकार दे विच चल रही है ये उस गल तो डरदे ने जो ड्रामा हुण होया गवर्नर साहब का
ਤੇ ਜੇ ਕਿਤੇ ਸਰਕਾਰ ਕਾਂਗਰਸ ਦੀ ਹੁੰਦੀ ਤਾਂ ਫਿਰ ਕੀ ਹੋਣਾ ਸੀ, ਤੁਸੀਂ ਆਪ ਅੰਦਾਜ਼ਾ ਲਾਓ। ਗਵਰਨਰ ਨੇ ਫਿਰ ਕੀ ਕਰਨਾ ਸੀ ਜਾਂ ਸੈਂਟਰ ਸਰਕਾਰ ਨੇ ਕੀ ਕਰਨਾ ਸੀ, ਤੁਸੀਂ ਅੰਦਾਜ਼ਾ ਲਾਓ ਆਪ ਹੀ ਸਾਰੇ ਜਾਣ, ਸਾਡੇ ਦਰਸ਼ਕ ਵੀ ਇਸ ਗੱਲ ਦਾ ਰਿਜ਼ਲਟ ਕੱਢਣ। ਇਹ ਸਾਰਾ ਕੁਛ ਦੇਖੋ, ਗਵਰਨਰ ਸਾਹਿਬ ਦੇ ਜਿਹੜੇ ਐਡਵੋਕੇਟ ਸੀਗੇ ਉਹ ਅੱਜ ਪਹਿਲਾਂ ਬਿਆਨ ਬਣਾ ਕੇ ਲੈ ਕੇ ਗਏ ਸੀ ਆਪਣਾ, ਵੀ ਅਸੀਂ ਤਾਂ ਰੁਕੇ ਨਹੀਂ ਜੀ। ਇਹ ਸਾਰਾ ਕੁਛ ਸਾਰਾ ਗਿਣਿਆ ਮਿਥਿਆ ਸੀ, ਇਹਨਾਂ ਨੂੰ ਪਤਾ ਸੀ ਵੀ ਆਹ ਅਸੀਂ ਜਵਾਬ ਦੇਣਾ, ਆਹ ਉਹਨਾਂ ਨੇ ਦੇਣਾ। ਤੋ ਉਹ ਸਾਰੀਆਂ ਗੱਲਾਂ ਜਿਹੜੀਆਂ ਸਾਡੇ ਸਾਹਮਣੇ ਆ ਰਹੀਆਂ। ਤੋ ਜੇ ਮੈਂ ਸਪਸ਼ਟ ਕਹਿਣਾ, ਜੇ ਕਾਂਗਰਸ ਦੀ ਸਰਕਾਰ ਨੇ ਇਸ ਤਰ੍ਹਾਂ ਦਾ ਕੋਈ ਟਵੀਟ ਕੀਤਾ ਹੁੰਦਾ ਨਾ ਕਾਂਗਰਸ ਦੇ ਮੁੱਖ ਮੰਤਰੀ ਨੇ, 5 ਮਿੰਟਾਂ 'ਚ ਗਵਰਨਰ ਸਾਹਿਬ ਨੇ ਸਰਕਾਰ ਤੋੜ ਦੇਣੀ ਸੀ। ਤੋ ਇਹ ਸਾਰੀਆਂ ਗੱਲਾਂ ਦੇਖੋ ਤੁਸੀਂ, ਲੋਕਾਂ ਦਾ ਨੁਕਸਾਨ ਹੋ ਰਿਹਾ ਅਤੇ ਇਹਨਾਂ ਦਾ ਡਰਾਮਾ ਚੱਲ ਰਿਹਾ, ਅਤੇ ਇਹਦੀ ਗੱਲ ਇਹ ਹੈ ਵੀ ਇਹਨਾਂ ਨੂੰ ਹੀਰੋ ਬਣਾਇਆ ਜਾ ਰਿਹਾ ਲੋਕਾਂ ਦੇ ਵਿੱਚ ਇੱਕ ਤਰ੍ਹਾਂ ਨਾਲ, ਜਿਹੜੀ ਬਾਕੀ ਨੈਸ਼ਨਲ ਮੀਡੀਆ 'ਤੇ ਖਬਰਾਂ ਚਲਾ ਚਲਾ ਕੇ ਵੀ ਜੇਕਰ ਵੀ ਦੇਖੋ ਮੋਦੀ ਦਾ ਮੁਕਾਬਲਾ ਕਰ ਸਕਦਾ ਤਾਂ ਕੇਜਰੀਵਾਲ ਕਰ ਸਕਦਾ ਜਾਂ ਭਗਵੰਤ ਮਾਨ ਕਰ ਸਕਦਾ, ਤਾਂ ਜੋ ਸਾਰੇ ਆਲ ਇੰਡੀਆ ਦੇ ਵਿੱਚ ਇਹਨਾਂ ਦੇ ਬੰਦੇ ਖੜੇ ਕਰਕੇ ਉਸ ਐਂਟੀ ਇਨਕਮੈਲਸੀ ਨੂੰ ਵੰਡਿਆ ਜਾ ਸਕੇ। ਅੱਛਾ, ਦੂਸਰੀ ਗੱਲ ਇਹ ਹੈ ਜੀ ਕਿ ਇਹਨਾਂ ਨੇ ਕਦੇ ਵੀ ਹਮੇਸ਼ਾ ਜਿਹੜੇ ਕਹਿੰਦੇ ਸੀ ਅਸੀਂ ਹੈਗੇ ਹਾਂ ਕਰਪਸ਼ਨ ਦੇ ਖਿਲਾਫ਼ ਹੈ, ਲੋਕਪਾਲ ਅਸੀਂ ਲਿਆਵਾਂਗੇ, ਲੋਕਪਾਲ ਦੀ ਕੋਈ ਗੱਲ ਨਹੀਂ। ਔਰ ਜਦੋਂ ਅੱਜ ਇਹਨਾਂ ਦਾ ਮਨੀਸ਼ ਸਿਸੋਦੀਆ ਫੜਿਆ ਤਾਂ ਉੱਥੇ ਜਾ ਕੇ ਇਹਨਾਂ ਦੇ ਸਾਰੇ ਜਿਹੜੇ MLA ਸਾਰੇ ਇਹਨਾਂ ਦੇ ਅਹੁਦੇਦਾਰ ਉਹਨਾਂ ਨੇ ਦੇਖੋ ਤੁਸੀਂ ਕਿਵੇਂ ਉੱਥੇ ਰੋਸ ਪ੍ਰਦਰਸ਼ਨ ਕੀਤਾ। ਇਹ ਕੱਟੜ ਇਮਾਨਦਾਰ ਕਹਿੰਦੇ ਸੀ, ਇਹਨਾਂ ਦੀ ਲਿਸਟ ਹੁਣ ਬਹੁਤ ਲੰਬੀ ਹੋ ਗਈ। ਮਨੀਸ਼ ਸਿਸੋਦੀਆ ਹੋ ਗਿਆ, ਸਤਿੰਦਰ ਜੈਨ ਹੋ ਗਿਆ, ਅਮਾਨਤੁੱਲਾ ਹੋ ਗਿਆ, ਵਿਜੇ ਸਿੰਗਲਾ ਹੋ ਗਿਆ, ਪਠਾਨ ਮਾਜਰਾ, ਗੱਜਨ ਮਾਜਰਾ, ਤੇਰਾ ਅਨਮੋਲ ਰਤਨ, ਇਹ ਦੇਖੋ ਤੁਸੀਂ ਬੜੇ ਲੰਬੀ ਲੰਬੀ ਇਹਨਾਂ ਦੀ ਲਿਸਟ ਹੁੰਦੀ ਜਾ ਰਹੀ ਹੈ। ਅਤੇ ਸਾਰੀਆਂ ਗੱਲਾਂ ਫੌਜਾ ਸਿੰਘ ਸਰਾਰੀ, ਫਿਰ ਜਿਹੜੇ ਇਹਨਾਂ ਨੇ ਬੰਦੇ ਲਾਏ ਆ ਸਾਰੇ ਰਾਜ ਸਭਾ ਦੇ ਮੈਂਬਰ ਲਾਤੇ, ਠੀਕ ਹੈ, ਉਹ ਸਨ ਉਹਨਾਂ ਦੇ ਵਿੱਚ ਕੋਈ ਸ਼ਡਿਊਲ ਕਾਸਟ ਨਹੀਂ, ਕੋਈ ਔਰਤ ਨਹੀਂ। ਜਿਹੜੀ ਮੈਂ ਗੱਲ ਦੱਸੀ ਸੀ ਰਲੇ ਮਿਲੇ ਆ, ਜਿਹੜੀਆਂ ਪਾਲਿਸੀਆਂ RSS ਦੀਆਂ ਸੀ ਉਹਨਾਂ ਨੂੰ ਇਹ ਲਾਗੂ ਕਰ ਰਿਹਾ, ਜਿਹੜੇ ਸਟੇਟ ਦੇ ਚੇਅਰਮੈਨ ਲਾਏ ਆ, ਚੇਅਰਮੈਨਾਂ ਦੇ ਵਿੱਚ ਕੋਈ ਸ਼ਡਿਊਲ ਕਾਸਟ ਨਹੀਂ, ਕੋਈ ਔਰਤ ਨਹੀਂ ਲਾਈ, ਫਿਰ ਬਾਹਰ ਦੇ ਬੰਦੇ ਲਿਆ ਕੇ ਬਿਹਾਰ ਦਾ। ਠੀਕ ਹੈ ਜਸਵਿੰਦਰ ਜੀ, ਮੇਰਾ ਇੱਕ ਸਵਾਲ ਹੈ ਤੁਹਾਡੇ ਤੋਂ, ਇੱਕ ਛੋਟਾ ਜਿਹਾ ਸਵਾਲ ਤੁਹਾਡੇ ਤੋਂ। ਨਹੀਂ ਨਹੀਂ, ਇੱਕ ਮਿੰਟ ਅਸ਼ੋਕ ਜੀ, ਮੈਂ ਆਵਾਂਗਾ ਤੁਹਾਡੇ ਕੋਲ। ਜਸਵਿੰਦਰ ਜੀ, ਇੱਕ ਸਵਾਲ ਹੈ, ਤੁਸੀਂ ਕਹਿ ਰਹੇ ਹੋ ਆਮ ਆਦਮੀ ਪਾਰਟੀ ਵਾਲਿਆਂ ਨੇ ਪ੍ਰੋਟੈਸਟ ਕੀਤਾ, ਠੀਕ ਹੈ, ਉਹ ਸਾਰਿਆਂ ਨੇ ਅਸੀਂ ਦੇਖਿਆ ਮਨੀਸ਼ ਸਿਸੋਦੀਆ ਦੀ ਗ੍ਰਿਫਤਾਰੀ ਦੇ ਖਿਲਾਫ਼, ਪਰ ਤੁਹਾਨੂੰ ਵੀ ਉਹ ਪ੍ਰੋਟੈਸਟ ਤਾਂ ਯਾਦ ਹੀ ਹੋਵੇਗਾ ਜਦੋਂ ਥੋੜ੍ਹੇ ਮਹੀਨੇ ਪਹਿਲਾਂ, ਮੇਰੇ ਖਿਆਲ 2-3 ਮਹੀਨੇ ਹੋਏ, ਜਦੋਂ ਰਾਹੁਲ ਗਾਂਧੀ ਹੋਰਾਂ ਨੂੰ ਪੁੱਛਗਿੱਛ ਲਈ ਸੱਦਿਆ ਗਿਆ ਸੀਗਾ, ਸੋਨੀਆ ਗਾਂਧੀ ਨੂੰ ਪੁੱਛਗਿੱਛ ਲਈ ਸੱਦਿਆ ਗਿਆ ਸੀਗਾ, ਉਦੋਂ ਤਾਂ ਕਾਂਗਰਸ ਵਾਲਿਆਂ ਨੇ ਵੀ ਬੜਾ ਜ਼ਿਆਦਾ ਪ੍ਰੋਟੈਸਟ ਕੀਤਾ ਸੀਗਾ। ਕੀ ਉਹ ਪ੍ਰੋਟੈਸਟ ਜਾਇਜ਼ ਸੀਗਾ, ਕੀ ਉਹ ਮੁਲਜ਼ਮ ਨਹੀਂ ਸੀਗੇ ਕਿਸੇ ਵੀ ਤਰ੍ਹਾਂ ਦੇ ਨਾਲ ਜਾਂ ਉਹਨਾਂ ਦੇ ਜਿਹੜੇ ਜੀ ਮੈਂ ਫਿਰ ਵੀ ਸ਼ਾਰਟ ਦੇ ਵਿੱਚ ਦੱਸਣਾ ਚਾਹੂੰਗਾ, ਜਿਹੜੇ ਵਿਸ਼ੇ ਦੇ ਵਿੱਚ ਉਹਨਾਂ ਨੂੰ ਬੁਲਾਇਆ ਗਿਆ ਸੀ ਉਹ ਸਾਡੀ ਕਾਂਗਰਸ ਪਾਰਟੀ ਦਾ ਹੀ ਇੱਕ ਅਖਬਾਰ ਹੈ, ਹਾਂਜੀ, ਬਹੁਤ ਪੁਰਾਣਾ, ਜਿਹੜਾ ਕਿ ਆਜ਼ਾਦੀ ਤੋਂ ਪਹਿਲਾਂ ਦਾ, ਆਜ਼ਾਦੀ ਦੀ ਲੜਾਈ ਦੇ ਵਿੱਚ ਉਸ ਅਖਬਾਰ ਨੇ ਸਾਡਾ ਸਾਥ ਦਿੱਤਾ ਸੀ, ਔਰ ਉਹ ਅਖਬਾਰ ਬੰਦ ਹੋਣ ਵਾਲਾ ਸੀ, ਕਾਂਗਰਸ ਪਾਰਟੀ ਨੇ ਆਪਦੇ ਫੰਡਾਂ ਨਾਲ ਉਹ ਅਖਬਾਰ ਚਲਾਇਆ ਸੀ, ਨੈਸ਼ਨਲ ਹੈਰਾਲਡ ਉਹਦਾ ਨਾਮ, ਜੀ ਜੀ, ਨੈਸ਼ਨਲ ਹੈਰਾਲਡ, ਉਹ ਅਖਬਾਰ ਦਾ ਮੁੱਦਾ ਸੀ, ਉਹ ਅਖਬਾਰ ਦਾ ਮੁੱਦਾ ਸੀ, ਉਹਦਾ ਬਿਲਕੁਲ ਹੀ ਨਜਾਇਜ਼ ਗੱਲ ਸੀ। ਉਹ ਜੇ ਹੁਣ ਮੈਂ ਸਾਰੀ ਗੱਲ ਦੱਸਣ ਲੱਗਾ ਉਹ ਬੜੀ ਲੰਬੀ ਗੱਲ ਹੈ। ਜੀ ਜੀ ਜੀ, ਠੀਕ ਹੈ ਠੀਕ ਹੈ ਠੀਕ ਹੈ ਸਰ ਠੀਕ ਹੈ ਸਰ, ਮਸਲਾ ਸੀ ਠੀਕ ਦਾ ਆਜ਼ਾਦ 1947 ਤੋਂ ਪਹਿਲਾਂ ਦਾ ਅਖਬਾਰ ਆ ਉਹ, ਠੀਕ ਹੈ ਸਰ ਠੀਕ ਹੈ ਗੱਲ ਨੂੰ ਛੱਡ, ਠੀਕ ਹੈ ਅਸ਼ੋਕ ਜੀ, ਮੈਂ ਅਸ਼ੋਕ ਜੀ ਤੋਂ ਸਾਈਜ਼ ਪਾਲਿਸੀ ਹੈ ਜਿਹੜੀ ਐਕਸਾਈਜ਼ ਪਾਲਿਸੀ ਦੇ ਵਿੱਚ, ਇਹ ਪੰਜਾਬ ਦੇ ਵਿੱਚ ਵੀ ਇਹਨਾਂ ਨੇ ਮੋਟੇ ਪੈਸੇ ਖਾਧੇ ਆ ਜੀ। ਠੀਕ ਹੈ ਠੀਕ ਹੈ, ਮੈਂ ਇਹਨਾਂ ਦਾ ਵੀ ਜਵਾਬ, ਆਪਾਂ ਇਹਨਾਂ ਦਾ ਵੀ ਜਵਾਬ ਲਵਾਂਗੇ ਪਹਿਲਾਂ ਅਸ਼ੋਕ ਜੀ ਤੋਂ। ਅਸ਼ੋਕ ਜੀ, ਉਹ ਸਿੱਧਾ ਸਿੱਧਾ ਕਹਿ ਰਹੇ ਨੇ ਕਿ BJP ਜੋ ਹੈ ਆਮ ਆਦਮੀ ਪਾਰਟੀ ਨਾਲ ਰਲੀ ਹੋਈ ਹੈ, ਕਿਤੇ ਨਾ ਕਿਤੇ ਕਾਂਗਰਸ ਨੂੰ ਕਮਜ਼ੋਰ ਕਰਨ ਦੇ ਲਈ ਜੋ ਹੈ ਆਮ ਆਦਮੀ ਪਾਰਟੀ ਨੂੰ ਤੁਸੀਂ ਹਾਈਪ ਦੇ ਰਹੇ ਹੋ, ਉਹਨਾਂ ਨੂੰ ਹੋਰ ਜ਼ਿਆਦਾ ਤਗੜੇ ਬਣਾ ਰਹੇ ਹੋ, ਇਹ ਕੀ ਇਹ ਕਿਉਂ ਹੋ ਰਿਹਾ? ਦੇਖੋ, ਆਮ ਆਦਮੀ ਪਾਰਟੀ ਜੀ ਅੱਜ ਇਸ ਸਥਿਤੀ ਤੇ ਪਹੁੰਚੀ ਹੈ, ਉਹ ਕਾਂਗਰਸ ਦੇ ਸਹਿਯੋਗ ਨਾਲ ਪਹੁੰਚੀ ਹੈ। ਅੱਛਾ ਜੀ, ਔਰ BTM, A team ਇਹਨਾਂ ਦੀ ਆਪਸੀ ਹੈ, ਦਿੱਲੀ 'ਚ ਪਹਿਲੀ ਵਾਲੀ ਸਰਕਾਰ ਜਿਹੜੀ ਬਣੀ ਸੀ ਉਹ ਕਾਂਗਰਸ ਪਾਰਟੀ ਦੇ ਸਹਿਯੋਗ ਨਾਲ ਬਣੀ ਸੀ, ਔਰ ਸਾਨੂੰ ਕੋਈ ਲੋੜ ਨਹੀਂ ਹੈ। ਕਾਂਗਰਸ ਤਾਂ ਖੁਦ ਆਪਣੇ ਕੰਮਾਂ ਦੇ ਨਾਲ, ਆਮ ਆਦਮੀ ਪਾਰਟੀ ਤਾਂ ਕੇਵਲ ਦਿੱਲੀ ਔਰ ਪੰਜਾਬ 'ਚ ਹੈ, ਪੂਰੇ ਦੇਸ਼ 'ਚ ਕਾਂਗਰਸ ਕਮਜ਼ੋਰ ਹੋ ਗਈ। ਇਹ ਆਪਣੇ ਭਾਰ ਦੇ ਨਾਲ ਆਪ ਗਿਰ ਰਿਹਾ, ਕਿਉਂਕਿ ਇਹ ਇੱਕ ਪਰਿਵਾਰ ਦੇ ਨਾਲ ਚੱਲ ਰਿਹਾ, ਜਿਹਨਾਂ ਲਈ ਸਿਰਫ ਇੱਕ ਪਰਿਵਾਰ ਜ਼ਰੂਰੀ ਹੈ, ਦੇਸ਼ ਜ਼ਰੂਰੀ ਨਹੀਂ। ਔਰ ਜਿੱਥੋਂ ਤੱਕ ਅੱਜ ਗੱਲ ਹੈ ਆਮ ਆਦਮੀ ਪਾਰਟੀ ਦੀ, ਜਿੱਦਾਂ ਇਹਨਾਂ ਨੇ ਨਿਯੁਕਤੀਆਂ ਦੀ ਗੱਲ ਕੀਤੀ, ਪਿਛਲੇ ਦਿਨੀ ਇਹਨਾਂ ਨੇ ਇੱਕ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਚੇਅਰਮੈਨ ਨਿਯੁਕਤ ਕੀਤੀ ਹੈ, UP ਬੇਸਡ IAS ਅਫਸਰ ਹੈ, ਜਿਹਨੂੰ ਪੰਜਾਬੀ ਨਹੀਂ ਆਉਂਦੀ, ਉਹ ਪੰਜਾਬ ਦੀ ਐਜੂਕੇਸ਼ਨ ਸਿਸਟਮ ਤੈਅ ਕਰਨ ਲਈ ਲਾਤੀ ਹੈ। ਜਿੱਦਾਂ ਯੋਗਾ ਟੀਚਰ ਆ ਰਹੇ ਹੈ, ਇਹ ਦਿੱਲੀ ਦਾ ਇੰਪਲੀਮੈਂਟੇਸ਼ਨ ਇੰਸਟਾਲੇਸ਼ਨ ਦਿੱਲੀਓਂ ਚੱਲ ਰਹੀ ਹੈ। ਇਹ ਸਰਕਾਰ, ਸਾਡੇ ਮੁੱਖ ਮੰਤਰੀ ਜਿਹੜੇ ਹੈ, ਇਹਨਾਂ ਨੇ ਟੂਲ ਬਣਾਤਾ। ਔਰ ਅੱਜ ਜਿਹੜੇ ਲੋਕ ਗੈਰ ਸੰਵਿਧਾਨਿਕ ਤਰੀਕੇ ਦੇ ਨਾਲ ਮੀਟਿੰਗਾਂ 'ਚ ਬੈਠ ਰਹੇ ਹੈ, ਇਹ ਕਿਹਾ ਪੰਜਾਬ ਦੀ ਸਰਕਾਰ ਨੂੰ, ਪੰਜਾਬ ਦੇ ਦੱਸਣਾ ਪੰਜਾਬ ਦੇ ਲੋਕਾਂ ਨੂੰ ਜ਼ਰੂਰੀ ਨਹੀਂ ਹੈ, ਇਹਨਾਂ ਨੂੰ ਦੱਸਣਾ ਚਾਹੀਦਾ। ਔਰ ਜੇ ਇਹਨਾਂ ਨੂੰ ਕੋਈ ਪੁੱਛਦਾ ਤਾਂ ਇਹ ਕਹਿੰਦੇ ਕਿ ਤੁਹਾਨੂੰ ਅਸੀਂ ਜਵਾਬ ਦੇਣਾ ਹੀ ਹੈ, ਚਾਹੇ ਉਹ ਵਿਪਕਸ਼ੀ ਦਲ ਹੋਣ
चाहे वह गवर्नर साहब हो चाहे मीडिया होवे किनू दस रहे है छोटी छोटी गल ते ट्वीट करने वाले भगवंत मान जी क्यों इन्हों चीजों के उ चार दिन पहला कहें कि वह जरा MLA फड़िया है वह विजिलेंस कहती है वह बेगुना है चार दिन बाद कह देंगे भ्रष्टाचारी फड़ के अंदर दे देंगे जो इन्हों पता लग जाता है कि असी फसन वाले हैं या फस गए हैं उस तरह ही है पंजाब की एक्साइज पॉलिसी भी बड़ी जल्दी आप भी डिबेट करा जेडे चार सुपर एलवन से इन्होंने हूँ चार दे 40-80-100 करने हैं जेडे कहें दिल्ली पैटर्न के उत्ते जो दिते क्यों जे पहला सही सी तो बदले क्यों जो हूँ तुम वधा रहे हो जो एडमिट कर लेन सुपर एलवन ही चल रहे क्योंकि वो जे बंद एलवन दिते दिल्ली बेस्ड और हरियाणा बेस्ड बंदे FIR दे विच रजिस्टर्ड ने दिल्ली लीकर स्कैम च ते या हरियाणे तो ब्लैकलिस्टेड ने ठीक है और करनी और कथनी च अंतर है ये अपनियां नाकामियां छुपाने दे लई हर रोज एक प्रोपोगंडा हर रोज ठीक है अशोक जी लैन दे लई इहो जिहियां गल्लां कर ठीक ठीक है शशि वीर जी कई सारे थोड़े ते इल्जाम जो ने थोड़ी पार्टी दे उत्ते लगाए गए उन्होंने ये भी कहा जा रहा है कि आखिर जे CM सीधा ही कानूनी राय ले लेंदे पहला ही या फिर गवर्नर साहब नूं मिल ही लेंदे तां फिर इन्ना ज़्यादा संविधानक संकट जो है खड़ा ही नहीं होना सीगा गल जल्दी निबड़ जानी सीगी सर संविधानिक संकट BJP इंटेंशनली खड़ा कर दी है तुसीं की सोचदे हो कि BJP चाहुंदी नहीं सीगी कि किते भी किसी तरीके दे नाल सरकार पंजाब दे विच काम करे जिस तरीके नाल BJP अड़चन बनदी पई है तुसीं देखो गवर्नर साहब जदों भी पोलीटिकल स्टेटमेंट दिंदे है एज पर कॉन्स्टिट्यूशन गवर्नर साहब पोलीटिकल स्टेटमेंट नहीं दे सकते कितने भी तो अकाली दल के हमने जिमें इन्होंने एक चिंता जाहिर की या जिन्होंने इन्होंने साढ़े एलीगेशन लाए कि नशा बहुत वधाता आते ही मैं दसना चाहना जिस तरीके पंजाब के दसा साल इन्हों टाइम से नशा जिमें वधिया सीगा सो एटलीस्ट मान सरकार ने आते काम करना स्टार्ट किया इस टाइम उत्ते कि रिकवरी हो चुकी है कि FIRs हो चुकी है बिग फिशिज अंदर जा चुकी ने तो जिस तरीके दे नाल अकाली दल के टाइम के उत्ते रंगारंग प्रोग्राम जेलों में होंदे रहे ने जी जी जिस तरीके दे नाल एंटरटेन किया जाता रहा गैंगस्टरां नूं अंदर जेल दे विच शशि जी कल जेल दे कल शशि जी जेल दी मांग हो रही है नहीं नहीं जेल च कल जेड़ा मर्डर हो रहा है मर्डर हो रहा है जेल च कल मर्डर हो रहा है ओदे बारे की कहोगे रिपोर्ट बना के भेजनी होंगी है रिपोर्ट हमेशा उन्होंने सोर्सिस तो बनाने के होंगी ना कि उन्होंने फिजिकल घूम के रिपोर्ट बनानी होंगी है बाकी तुसी जिथे वेस्ट बंगाल च साडी सरकार नहीं है उत्थे तां किसी हो किसी होर पार्टी की सरकार है उत्थे क्यों गवर्नर तंग कर रहे नहीं उत्थे जाके क्यों गवर्नर दे नाल पेचा अड़दा पिया जसविंदर जी भुल गए राजस्थान च इन्हां दी सरकार है उत्थे जिन्नी देर पेचा फसिया रहा गवर्नर दे नाल उत्थे उत्थे तां साडी सरकार नहीं सीगी उत्थे किहड़े कारना करके पेचा फसिया रहा सी गवर्नर दे नाल सो सब कुछ सामने है दूसरे पासे जिहड़े कांग्रेस दे जिहड़े प्रवक्ता सीगे उन्होंने कहा कि एक तां पासे जदों सानूं प्रोटेस्ट करन ते गल करदे पए ने जदों राहुल गांधी ਨੂੰ ਬੁਲਾਇਆ ਗਿਆ ਉਦੋਂ ਆਪ ਸੜਕਾਂ 'ਤੇ ਲਿਟਦੇ ਰਹੇ ਉਦੋਂ ਇਹਨਾਂ ਦਾ ਪ੍ਰੋਟੈਸਟ ਪ੍ਰੋਟੈਸਟ ਸੀਗਾ ਸਾਡਾ ਪ੍ਰੋਟੈਸਟ ਪ੍ਰੋਟੈਸਟ ਨਹੀਂ ਹੈਗਾ ਦੂਸਰੇ ਪਾਸੇ ਜਿਸ ਤਰੀਕੇ ਦੇ ਨਾਲ ਸਾਨੂੰ BJP ਦੱਸਦੇ ਪਏ ਨੇ ਉਹਦੀ BJP ਦੀ ਸਾਡੇ ਉੱਪਰ 168 ਤੋਂ ਵੱਧ FIRs ਹੋ ਚੁੱਕੀਆਂ ਨੇ ਦਿੱਲੀ ਦੇ ਵਿੱਚ ਠੀਕ ਹੈ 168 ਤੋਂ ਵੱਧ ਮੈਂ ਸ਼ਸ਼ੀ ਜੀ ਤੁਹਾਡੇ ਤੋਂ ਪੁੱਛਣਾ ਸੀਗਾ ਅੰਮ੍ਰਿਤ ਮਹੋਤਸਵ ਮੇਰਾ ਸ਼ਸ਼ੀ ਅੱਜ ਪਹਿਲੀ ਵਾਰ ਇਹ ਸਵਾਲ ਮੈਂ ਤੁਹਾਡੇ ਤੋਂ ਪੁੱਛਣਾ ਸੀਗਾ ਪਰੇਡ ਦਾ ਸਾਖੀ ਬਣੇ ਕਿ ਤੁਸੀਂ ਕਿਸ ਦੇ ਜੋ ਹੈ ਕਿਸ ਦੀ ਵਾਸੀਓ ਕੇ ਸਾਥ ਦੁਨੀਆ ਭਰ ਕੇ ਵਿਦੇਸ਼ੀ ਮਿੱਤਰੋ ਕੀ BJP ਦੀ ਹੈ ਇਹ ਮੈਂ ਤੁਹਾਡੇ ਤੋਂ ਪੁੱਛਣਾ ਸੀ ਕਿਉਂਕਿ ਦੋਨੋਂ ਹੀ ਕਹਿੰਦੇ ਨੇ ਕਿ ਤੁਸੀਂ ਉਹਦੀ BTM ਹੋ ਤੁਸੀਂ ਉਹਦੀ BTM ਹੋ ਸੋ ਕਾਫੀ ਸਾਰੇ ਸਵਾਲ ਜੋ ਨੇ ਉਹ ਚੁੱਕੇ ਜਾਂਦੇ ਨੇ ਐਲੀਗੇਸ਼ਨਸ ਜੋ ਨੇ ਉਹ ਲਗਾਏ ਜਾ ਰਹੇ ਨੇ ਕਿ ਆਖਰ ਜੋ ਹੈ ਇਹ ਸੰਵਿਧਾਨਕ ਸੰਕਟ ਜੋ ਹੈ ਜੋ ਸੰਵਿਧਾਨਕ ਸੰਕਟ ਖੜਾ ਹੋਇਆ ਜਿਸ ਦਾ ਨਿਬੇੜਾ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਕੀਤਾ ਗਿਆ ਉਹ ਸੂਬੇ ਦੇ ਵਿੱਚ ਹੀ ਹੱਲ ਹੋ ਸਕਦਾ ਸੀਗਾ ਵਿਰੋਧੀ ਧਿਰਾਂ ਇਹ ਕਹਿ ਰਹੀਆਂ ਨੇ ਕਿ ਇਹ ਸੰਕਟ ਜੋ ਹੈ ਜਾਣਬੁੱਝ ਕੇ ਖੜਾ ਕੀਤਾ ਜਾ ਰਿਹਾ BJP ਇਹ ਕਹਿ ਰਹੀ ਹੈ ਕਿ ਆਮ ਆਦਮੀ ਪਾਰਟੀ ਖੜਾ ਕਰ ਰਹੀ ਹੈ ਆਮ ਆਦਮੀ ਪਾਰਟੀ ਕਹਿ ਰਹੀ ਹੈ BJP ਖੜਾ ਕਰ ਰਹੀ ਹੈ ਦੂਜੇ ਪਾਸੇ ਕਾਂਗਰਸ ਕਹਿ ਰਹੀ ਹੈ ਕਿ ਆਮ ਆਦਮੀ ਪਾਰਟੀ ਅਤੇ BJP ਮਿਲੀਆਂ ਹੋਈਆਂ ਨੇ ਇਹਨਾਂ ਦੋਹਾਂ ਦੇ ਵੱਲੋਂ ਦੀ ਇਹ ਸੰਕਟ ਖੜਾ ਕੀਤਾ ਜਾ ਰਿਹਾ ਕਿਉਂਕਿ BJP ਜੋ ਹੈ ਉਹ ਆਮ ਆਦਮੀ ਪਾਰਟੀ ਨੂੰ ਉਭਾਰ ਰਹੀ ਹੈ ਸੋ ਸਵਾਲ ਕਈ ਤਰ੍ਹਾਂ ਦੇ ਨੇ ਕਿ ਆਖਰ ਕਿਉਂ ਜੋ ਹੈ ਇਹ ਸੰਵਿਧਾਨਕ ਸੰਕਟ ਖੜਾ ਹੋਇਆ ਅਤੇ ਕੀ ਇੱਕ ਅਹਿਮ ਸਵਾਲ ਇਹ ਵੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਤਾਂ ਨਹੀਂ ਦੁਬਾਰਾ ਅਜਿਹਾ ਕੁਝ ਦੇਖਣ ਨੂੰ ਮਿਲੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਤਾਂ ਨਹੀਂ ਅਜਿਹੇ ਸੰਵਿਧਾਨਕ ਸੰਕਟ ਜੋ ਨੇ ਉਹ ਖੜ੍ਹੇ ਹੋਣਗੇ ਇਹਨਾਂ ਗੱਲਾਂ ਨੂੰ ਲੈ ਕੇ ਭਾਵੇਂ ਸੈਸ਼ਨ ਦੀ ਗੱਲ ਹੋਵੇ ਜਾਂ ਕੋਈ ਮਨਜ਼ੂਰੀ ਦੀ ਗੱਲ ਹੋਵੇ ਜਾਂ ਕੋਈ ਸੂਬੇ ਦੇ ਵਿੱਚ ਨਵੀਂ ਯੋਜਨਾ ਨੂੰ ਲਾਗੂ ਕਰਨ ਦੀ ਗੱਲ ਹੋਵੇ ਕਿ ਉਹਨਾਂ ਦੇ ਵਿੱਚ ਤਾਂ ਨਹੀਂ ਕੋਈ ਅੜਿੱਕਾ ਜੋ ਹੈ ਉਹ ਹੋਵੇਗਾ ਕਿਸੇ ਵੀ ਧਿਰ ਦੇ ਵੱਲੋਂ ਭਾਵੇਂ ਉਹ ਰਾਜਪਾਲ ਹੋਣ ਭਾਵੇਂ ਉਹ ਪੰਜਾਬ ਸਰਕਾਰ ਹੋਵੇ
ਸ਼ਸ਼ੀਵੀਰ ਸ਼ਰਮਾ ਜੀ, ਸ਼ਸ਼ੀ ਮੈਂ ਤੁਹਾਡੇ ਤੋਂ ਜਵਾਬ ਲੈਣਾ ਚਾਹ ਰਿਹਾ ਸੀਗਾ। ਮੈਂ ਉਹੀ ਸਵਾਲ ਪੁੱਛਿਆ ਸੀਗਾ ਕਿ ਆਖਿਰ ਕਿਸ ਦੀ ਬੀ ਟੀਮ ਆਖਿਰ ਅਜਿਹਾ ਕੀ ਹੋ ਗਿਆ ਕਿ ਬੀਜੇਪੀ ਹੁਣ ਤੁਹਾਨੂੰ ਉੱਪਰ ਲੈ ਕੇ ਜਾ ਰਹੀ ਹੈ, ਤੁਹਾਨੂੰ ਜੋ ਹੈ ਮੁੱਖ ਵਿਰੋਧੀ ਧਿਰ ਬਣਾਉਣਾ ਚਾਹ ਰਹੀ ਹੈ, ਜੋ ਕਾਂਗਰਸ ਵੱਲੋਂ ਕਿਹਾ ਜਾ ਰਿਹਾ, ਇਸ 'ਤੇ ਤੁਹਾਡਾ ਜਵਾਬ ਚਾਹਵਾਂਗਾ। ਸਰ ਪਹਿਲੀ ਗੱਲ ਤਾਂ ਨਾ ਅਸੀਂ ਕਾਂਗਰਸ ਦੀ ਬੀ ਟੀਮ ਆ, ਨਾ ਅਸੀਂ ਬੀਜੇਪੀ ਦੀ ਬੀ ਟੀਮ ਆ, ਅਸੀਂ ਲੋਕਾਂ ਦੀ ਟੀਮ ਆ, ਅਸੀਂ ਲੋਕਾਂ ਦੇ ਨੁਮਾਇੰਦੇ ਆ, ਲੋਕਾਂ ਦੀ ਗੱਲ ਕਰਦੇ ਹਾਂ। ਪਹਿਲੀ ਪਾਰਟੀ ਹੈ ਹਿੰਦੁਸਤਾਨ ਦੇ ਵਿੱਚ ਜਿੰਨੇ ਆਉਂਦੇ ਸਾਰ ਹੀ ਲੋਕ ਮੁੱਦਿਆਂ ਦੀ ਗੱਲ ਕੀਤੀ ਹੈ। ਅਸੀਂ ਸਕੂਲ ਦੀ ਗੱਲ ਕੀਤੀ, ਅਸੀਂ ਹੈਲਥ ਦੀ ਗੱਲ ਕੀਤੀ ਹੈ, ਅਸੀਂ ਮੁੱਦਿਆਂ ਬੇਸ ਰਾਜਨੀਤੀ ਲੈ ਕੇ ਆਏ ਹਾਂ। ਨਾ ਅਸੀਂ ਬੀਜੇਪੀ ਦੀ ਬੀ ਟੀਮ ਆ, ਨਾ ਅਸੀਂ ਕਾਂਗਰਸ ਦੀ ਬੀ ਟੀਮ ਆ। ਦੂਸਰੇ ਪਾਸੇ ਕਾਂਗਰਸ ਜਿਸ ਤਰੀਕੇ ਦੇ ਨਾਲ ਲੁਪਤ ਹੁੰਦੀ ਜਾ ਰਹੀ ਹੈ ਪੂਰੇ ਹਿੰਦੁਸਤਾਨ ਦੇ ਵਿੱਚੋਂ, ਤੁਸੀਂ ਮੈਂ ਲਿਸਟ ਕਰਾਵਾਂਗਾ ਇਸ ਟਾਈਮ ਦੇ 12 ਤੋਂ ਵੱਧ ਕਾਂਗਰਸ ਪ੍ਰਦੇਸ਼ ਕਮੇਟੀਆਂ ਹੈਗੀਆਂ ਜਿੱਥੇ ਆਪਸ 'ਚ ਡਿਸਪਿਊਟ ਚੱਲਦਾ ਪਿਆ। ਤੁਸੀਂ ਸਾਊਥ ਵਾਲੇ ਸਾਈਡ 'ਤੇ ਚਲੇ ਜਾਓ, ਸ਼ਸ਼ੀ ਥਰੂਰ ਹੋਆ ਦੀ ਆਪਸ 'ਚ ਲੜਾਈ ਚੱਲਦੀ ਪਈ ਹੈ ਉੱਥੋਂ ਦੇ ਯੂਥ ਕਾਂਗਰਸ ਦੇ ਨਾਲ। ਮੱਧਿਆ ਪ੍ਰਦੇਸ਼ ਦੇ ਵਿੱਚ ਜਦੋਂ ਰਾਹੁਲ ਗਾਂਧੀ ਯਾਤਰਾ ਕਰਕੇ ਨਿਕਲਦੇ ਨੇ, ਉਹਨਾਂ ਦੇ ਕਮਲਨਾਥ ਦੇ ਬੇਟੇ ਨਕੁਲਨਾਥ ਉੱਥੇ ਪ੍ਰੈਸ ਕਾਨਫਰੰਸ ਕਰ ਦਿੰਦੇ ਨੇ ਕਿ ਮੇਰੇ ਕੋਲ ਇਹਨਾਂ ਨਾਲੋਂ ਵੱਧ ਰਸ਼ ਸੀਗਾ, ਇਹ ਤਾਂ ਰਸ਼ ਹੀ ਕੁਛ ਨਹੀਂ ਲੈ ਗਏ। ਸੋ ਹਰ ਪਾਸੇ ਕਾਂਗਰਸ ਦੀ ਜਿਹੜੀ ਪ੍ਰਦੇਸ਼ ਕਾਂਗਰਸ ਕਮੇਟੀ ਆ, ਆਪਸ ਦੇ ਵਿੱਚ ਆਪਣੇ ਦੋ ਫਾੜ ਹੋਈ ਪਈ ਹੈ, ਕਿਉਂਕਿ ਕਾਂਗਰਸ ਆਪਣੇ ਕਰਤੂਤਾਂ ਕਰਕੇ ਜਾਂ ਆਪਣੇ ਕੰਮਾਂ ਕਰਕੇ ਲੁਪਤ ਹੁੰਦੀ ਜਾ ਰਹੀ ਹੈ, ਜਿਸ ਤਰੀਕੇ ਨਾਲ ਲੋਕ ਵੋਟ ਬੀਜੇਪੀ ਨੂੰ ਲੋਕ ਵੋਟ ਕਾਂਗਰਸ ਨੂੰ ਪਾਉਂਦੇ ਨੇ, ਇਹਨਾਂ ਦੇ ਨੁਮਾਇੰਦੇ ਜਾ ਕੇ ਬੀਜੇਪੀ ਦੇ ਪਾਲੇ 'ਚ ਬੈਠ ਜਾਂਦੇ ਨੇ, ਤੇ ਲੋਕਾਂ ਦਾ ਵਿਸ਼ਵਾਸ ਕਾਂਗਰਸ ਤੋਂ ਖਤਮ ਹੋ ਚੁੱਕਿਆ ਹੋਇਆ, ਤੇ ਉਹ ਆਪਦੀ ਨਲੈਕੀ, ਚਾਹੇ ਰਾਹੁਲ ਗਾਂਧੀ ਜੀ ਹੋਣ ਚਾਹੇ ਬਾਕੀ ਹੋਣ, ਆਪਦੀ ਨਲੈਕੀ ਛਪਾਉਣ ਵਾਸਤੇ ਜਿਹੜੀ ਪਾਰਟੀ ਰਾਈਜ਼ ਕਰ ਰਹੀ ਹੈ, ਜਿਹੜੀ ਲੋਕਾਂ ਦੇ ਮੁੱਦਿਆਂ ਦੀ ਗੱਲ ਚੱਕਦੀ ਪਈ, ਲੋਕਾਂ ਦੀ ਆਵਾਜ਼ ਚੱਕਦੀ ਪਈ ਹੈ, ਉਹਨਾਂ ਨੂੰ ਤੁਸੀਂ ਟਾਰਗੇਟ ਕਰਨਾ ਸ਼ੁਰੂ ਕਰ ਦਿੰਦੇ ਹੋ। ਅਸੀਂ ਲੋਕਾਂ ਵਾਸਤੇ ਗੱਲ ਕਰ ਰਹੇ ਹਾਂ ਜਿਹੜੀ ਸਾਡੇ ਤੇ ਐਫਆਈਆਰ ਹੋਈਆਂ, ਉਹ ਬੀਜੇਪੀ ਨਾਲ ਮੱਥਾ ਲਾਣ ਕਰਕੇ ਹੋਈਆਂ ਨੇ ਦਿੱਲੀ ਦੇ ਵਿੱਚ। ਅਸੀਂ ਕਾਫੀ ਐਫਆਈਆਰ ਦੇ ਵਿੱਚੋਂ ਬਰੀ ਹੋ ਕੇ ਨਿਕਲ ਚੁੱਕੇ ਹਾਂ, ਜਿਹੜੇ ਨਵੇਂ ਪ੍ਰੈਸ਼ਰ ਨੇ ਹੁਣ ਸਾਡੇ ਡਿਪਟੀ ਸੀਐਮ ਸਾਹਿਬ ਚੁੱਕੇ ਗਏ ਨੇ, 10 ਰੁਪਏ ਰਿਕਵਰ ਨਹੀਂ ਹੋਏ, 10,000 ਕਰੋੜ, 10,000 ਕਰਦੇ ਪਏ ਨੇ ਰਿਕਵਰੀ 10 ਰੁਪਏ ਕਿੰਨੇ ਰੁਪਏ ਦੀ ਹੋਈ ਹੈ ਇਸ ਕੇਸ ਦੇ ਵਿੱਚ? ਠੀਕ ਹੈ, ਮੈਂ ਇਹ ਵੀ ਜਵਾਬ ਉਹਨਾਂ ਤੋਂ ਲੈ ਲਾਂਗਾ। ਪਰਮਵੀਰ ਕਾਫੀ ਦੇਰ ਤੋਂ ਕੁਝ ਕਹਿਣਾ ਚਾਹ ਰਹੇ ਸੀ ਜੀ। ਪਰਮਵੀਰ ਦੇਖੋ, ਗੁਰਪ੍ਰੀਤ ਜੀ, ਹੁਣੇ ਸ਼ਸ਼ੀ ਜੀ ਨੇ ਕਿਹਾ ਵੀ ਸਾਨੂੰ ਜਿਹੜੇ ਸਾਡੇ ਲੀਡਰਸ ਨੇ ਉਹਨਾਂ ਨੂੰ ਨਜਾਇਜ਼ ਚੱਕਿਆ ਜਾਂਦਾ ਔਰ ਨਜਾਇਜ਼ ਫਸਾਇਆ ਜਾਂਦਾ, ਔਰ ਹਮੇਸ਼ਾ ਇਹ ਗੱਲ ਕਰਦੇ ਆ ਵੀ ਸਾਨੂੰ ਕੋਟਾ 'ਤੇ ਯਕੀਨ ਹੈ, ਔਰ ਜਦੋਂ ਕਿਸੇ ਆਪੋਜੀਸ਼ਨ ਲੀਡਰ 'ਤੇ ਗੱਲ ਹੁੰਦੀ ਹੈ ਤਾਂ ਉਹ ਪਾਰਟੀ ਸੀ ਜਿਹੜੀ ਕਹਿੰਦੀ ਸੀ ਵੀ FIR ਹੋ ਗਈ ਹੈ ਅਤੇ ਇਸ ਕਰਕੇ ਇਹਨੂੰ ਅਸਤੀਫਾ ਦੇਣਾ ਚਾਹੀਦਾ। ਔਰ ਮੈਂ ਹੁਣੇ ਹੀ ਦੱਸ ਦਿੰਦਾ ਵੀ ਸੁਪਰੀਮ ਕੋਰਟ ਨੇ ਮਨੀਸ਼ ਸਿਸੋਦੀਆ ਦਾ ਕੇਸ ਸੁਣਨ ਤੋਂ ਇਨਕਾਰ ਕਰਤਾ, ਉਹਨਾਂ ਨੇ ਕਿਹਾ ਵੀ ਇਨਵੈਸਟੀਗੇਸ਼ਨ ਹੋਵੇ ਉਸ ਤੋਂ ਬਾਅਦ ਦੇਖਿਆ ਜਾਏਗਾ। ਤਾਂ ਹੁਣ ਸ਼ਸ਼ੀਵੀਰ ਜੀ ਇਹ ਦੱਸ ਦੇਣ ਵੀ ਆਮ ਆਦਮੀ ਇਨਵੈਸਟੀਗੇਸ਼ਨ ਤਾਂ ਹੋਵੇ, ਨਾਲ ਇਹ ਵੀ ਕਿਹਾ ਕਿ ਤੁਸੀਂ ਹਾਈ ਕੋਰਟ ਜਾਓ, ਤੁਸੀਂ ਹਾਈ ਕੋਰਟ ਜਾਓ, ਹਾਈ ਕੋਰਟ ਜਾਓ, ਔਰ ਇਹ ਜਿਹੜੀ ਗੱਲ ਹੈ ਅਸਤੀਫਾ ਮੰਗਦੇ ਸੀ, ਕੀ ਅੱਜ ਇਹ ਜਿਹੜੇ ਮਨੀਸ਼ ਸਿਸੋਦੀਆ ਨੇ ਕੀ ਉਹਨਾਂ ਦਾ ਅਸਤੀਫਾ ਇਹ ਉਹਨਾਂ ਨੂੰ ਲੈਣਗੇ, ਕੀ ਉਹਨਾਂ ਦੇ ਉੱਪਰ ਪਾਰਟੀ ਜਿਹੜੀ ਹੈਗੀ ਹੈ ਜਿਹੜਾ ਡਿਪਟੀ ਸੀਐਮ ਉਹਨਾਂ ਨੂੰ ਦਿੱਤਾ ਹੋਇਆ ਕਰਨਗੇ? ਔਰ ਦੂਸਰੀ ਗੱਲ, ਕੱਲ ਤੋਂ ਜਿਹੜਾ ਪ੍ਰਚਾਰ ਚੱਲ ਰਿਹਾ ਵੀ ਦਿੱਲੀ ਦੇ ਬੱਚਿਆਂ ਦਾ ਸੁਨਹਿਰੀ ਭਵਿੱਖ, ਇਹ ਮੈਨੂੰ ਇੱਕ ਗੱਲ ਦੱਸ ਦੇਣ, ਮੈਨੂੰ 5 ਕੈਬਨਿਟ ਮੰਤਰੀਆਂ ਦੇ ਨਾਮ ਦੱਸ ਦੇਣ ਦਿੱਲੀ ਦੇ ਜਿਨ੍ਹਾਂ ਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ, ਕਿਸੇ 5 MLAਆਂ ਦੇ ਦਿੱਲੀ ਦੇ ਨਾਮ ਦੱਸ ਦੇਣ ਜਿਹੜੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ। ਮੈਂ ਤੁਹਾਨੂੰ ਦੱਸ ਦਿੰਦਾ, ਜਿਹੜੇ ਮਨੀਸ਼ ਸਿਸੋਦੀਆ ਜੀ ਦੇ ਬੱਚੇ ਆ, ਕਹਿਣਾ ਤਾਂ ਨਹੀਂ ਚਾਹੀਦਾ, ਬਟ ਉਹ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਐਮਨਿਟੀ ਗਰੁੱਪ ਦਾ ਜਿਹੜਾ ਸਕੂਲ ਹੈ ਗਾਜ਼ੀਆਬਾਦ, ਉੱਥੇ ਪੜ੍ਹਦੇ ਆ। ਤਾਂ ਅਸੀਂ ਲੋਕਾਂ ਨੂੰ ਜਿਹੜਾ ਮੂਰਖ ਬਣਾ ਰਹੇ ਹਾਂ ਕਹਿ ਕੇ ਜੀ ਵੀ ਦਿੱਲੀ ਦੀ ਸਕੂਲ ਦੀ ਜਿਹੜਾ ਹੈਗਾ ਜੀ ਐਜੂਕੇਸ਼ਨ ਸਿਸਟਮ ਇੰਨਾ ਵਧੀਆ, ਜੇ ਦਿੱਲੀ ਦਾ ਐਜੂਕੇਸ਼ਨ ਇੰਨਾ ਵਧੀਆ ਹੈ ਤਾਂ ਜਿਹੜਾ ਲੇਟੈਸਟ ਡਾਟਾ ਆਇਆ ਵੀ ਜਿਹੜਾ ਟੀਚਰ ਤੇ ਸਟੂਡੈਂਟ ਰੇਸ਼ੋ ਹੈ ਉਹ ਫਿਰ ਦਿੱਲੀ ਦਾ ਇੰਨਾ ਕਿਉਂ ਆਇਆ, ਥੱਲੇ ਆਇਆ? ਔਰ ਪੰਜਾਬ ਦੇ ਜਿਹੜੀ ਅਸੀਂ ਗੱਲ ਕਰੀਏ, ਦੇਖੋ ਪਹਿਲੇ ਦਿਨ ਤੋਂ ਜਿਹੜਾ ਇੱਕ ਐਪੀਸੋਡ ਕੀਤਾ ਜਾ ਰਿਹਾ ਪੰਜਾਬ ਦੇ ਵਿੱਚ, ਕਿਤੇ ਇਹ ਦਿਖਾਇਆ ਜਾ ਰਿਹਾ ਵੀ ਪਹਿਲਾਂ ਤਾਂ ਜਿਵੇਂ ਪੰਜਾਬ ਵਸਦਾ ਹੀ ਨਹੀਂ ਸੀ, ਔਰ ਸਿਰਫ ਆਮ ਆਦਮੀ ਪਾਰਟੀ ਨੇ ਆ ਕੇ ਪੰਜਾਬ ਨੂੰ ਵਸਾਇਆ, ਔਰ ਪੰਜਾਬ ਦਾ ਜਿਹੜਾ ਸਕੂਲ ਦਾ ਸਿਸਟਮ ਹੈ ਜਿਹੜਾ ਕਿ ਨੈਸ਼ਨਲ ਲੈਵਲ ਤੇ ਪਹਿਲੇ ਨੰਬਰ ਤੇ ਮੰਨਿਆ ਗਿਆ, ਉਹਨਾਂ ਨੂੰ ਨਹੀਂ ਇਹਨਾਂ ਨੇ ਮੰਨਿਆ। ਔਰ ਦੂਸਰੀ ਗੱਲ ਜਿਹੜੀ ਇਹ ਡਰੱਗਸ ਦੀ ਵਾਰ ਵਾਰ ਕਹਿ ਰਹੇ ਨੇ, ਇਹ ਆਮ ਆਦਮੀ ਪਾਰਟੀ ਅੱਜ ਵੀ ਇੱਦਾਂ ਲੱਗ ਰਹੀ ਹੈ ਵੀ ਕਿਤੇ ਇਹਨਾਂ ਦੀ ਸਰਕਾਰ ਨਹੀਂ ਹੈ, ਹਲੇ ਵੀ ਆਪੋਜੀਸ਼ਨ 'ਚ ਬੈਠੇ ਆ। ਦੇਖੋ ਪਹਿਲੇ ਦਿਨ ਤੋਂ ਲੈ ਕੇ ਅੱਜ ਸਾਲ ਹੋਣ ਨੂੰ ਆਇਆ, ਸਿਰਫ ਇਹ ਐਲੀਗੇਸ਼ਨ ਲਾ ਰਹੇ ਆ ਕਿ 10 ਸਾਲ 'ਚ ਇਹ ਹੁੰਦਾ ਸੀ, 10 ਸਾਲ 'ਚ ਇਹ ਹੁੰਦਾ ਸੀ। ਉਹ ਤੁਹਾਡੇ ਕੋਲ ਜੇ ਸਬੂਤ ਨੇ ਤੁਸੀਂ ਕਾਰਵਾਈ ਕਰੋ। ਤੁਹਾਡੇ ਤਾਂ ਜਿਹੜਾ ਪਾਰਟੀ ਦਾ ਚੀਫ ਹੈ ਅਰਵਿੰਦ ਕੇਜਰੀਵਾਲ, ਉਹਨੇ ਰਿਟਰਨ ਮਾਫੀ ਮੰਗੀ, ਹਾਈ ਕੋਰਟ ਨੇ ਇੱਥੇ ਤੱਕ ਕਹਿਤਾ ਵੀ ਜਿਹੜਾ ਤੁਸੀਂ ਪਰਚਾ ਕੀਤਾ ਉਹ ਬੇਬੁਨਿਆਦ ਪਰਚਾ ਕੀਤਾ, ਔਰ ਜਿਹੜੀ 26 ਪੇਜਾਂ ਦੀ ਬੇਲ ਦਿੱਤੀ ਗਈ ਉਹ ਵੀ ਸਾਰੀ ਜੱਗ ਜ਼ਾਹਿਰ ਹੈ। ਗੁਰਪ੍ਰੀਤ ਜੀ, ਇਹ ਜਿਹੜਾ ਐਪੀਸੋਡ ਹੈ ਇਹ ਕ੍ਰੀਏਸ਼ਨ ਆਫ ਗਵਰਨਮੈਂਟ ਹੈ। ਅਗਰ ਗਵਰਨਮੈਂਟ ਇੰਨੀ ਹੀ ਇਮਾਨਦਾਰ ਹੈ ਤਾਂ ਉਹ ਹਰੇਕ ਇਨਫੋਰਮੇਸ਼ਨ ਗਵਰਨਰ ਕੋਲ ਪਹਿਲੇ ਭੇਜਦੇ।
एक मैच चल रहा जिदे च नुकसान किता हो रहा जिदे च नुकसान पंजाब पंजाबीयत पंजाब दे लोकां दा पंजाब दी नौजवान पीढ़ी का हो रहा है। ठीक है ठीक है जसविंदर जी थोड़े तो यह सवाल पूछना चाहवागा कि आखिर किस तरह के नाल जो है इस यकीनी बनाया जाए ता कि मैनू नहीं लगता कि शायद जिहड़ा संविधानक संकट जो है वह सुलझ गया। मैं तो यह लगता कि आने वाले समय च होर ज़्यादा ना कि अजिहा कोई मामला देखने मिल जाए क्योंकि जिस तरह के नाल तकरार हले शांत नहीं हुई है जो मेरा मानना है। तुम की मानते हो इस लैके? देखो गुरप्रीत जी इस तरह सब तो पहला तां जिहड़े साडे मुख्यमंत्री है भगवंत सिंह मान उन्होंने अपनी होमे नूं छड्ड के ते पंजाब दे जिहड़े 3 करोड़ लोग आ उन्हां दे भविख नूं ध्यान दे विच रखदे होए गवर्नर साहब दे नाल सही ढंग नाल तालमेल रखना चाहीदा। ये जे कोई उस तरह की कोई गल आउंदी है कि उन्हां नूं कोई चिट्ठी पत्र आउंदा है वह बजाए इस दे कि असीं ट्विटर ते लै जाईए जां असीं बजाए इस दे किसे होर सोशल मीडिया प्लेटफॉर्म ते लै जाईए तां सानूं क्योंकि उन्हां नूं सौं चुकाई है अहुदा ते सरकारी भेद गुप्त रखण दी वो चक्के हरेक गल सोशल मीडिया से पा देंगे ट्विटर से पा देंगे कि माड़ी गल है तो सहु तोड़ रहा रोज़ फिर इन्हों सहु चुकाई से भी तुम्हें अहदा तो पे सरकारी भेद गुप्त रखना है। इन्होंने MOU कर लिया दिल्ली की सरकार ना दिल्ली की सरकार साढ़े चीफ सैकटरी बुला सकती है रिकॉर्ड मंगा सकती है ये कि माड़ी गल है। सो इन्हों जिम्मेवारी संभालनी चाहिए है। असी ओपोजिशन के ओपोजिशन होंद देखो साडा जो काम है ओपोजिशन च लोगों ने सानू बिठाया जी जी असी वो अपनी जिम्मेवारी भी करांगे इहदे तों इलावा संविधानक तौर पर जिते सरकार नू साडी जरूरत होगी कांग्रेस पार्टी पहला भी हुणे इन्हां ने गल कीती सी साडे जिहड़े BJP वाले बुलारे है कि इन्होंने सपोर्ट की दिल्ली जी दिल्ली की सरकार नू जदों पहली बार केजरी मुख्यमंत्री बनया असी इस करके सपोर्ट की सी कि लोकतंत्रक परंपरावां लोगों ने विधानसभा नू चुनिया तो वह विधानसभा नू चलन देना चाहिए। चलो ठीक है जे किसी नू स्पष्ट बहुमत नहीं मिलिया असी उन्होंने बाहरों रह के समर्थन देता ये लोकतंत्र की एक मर्यादा है तो लोकतंत्र वास्ते कांग्रेस पार्टी ने वड्डियां कुर्बानियां दित्तियां पहला लोकतंत्र नूं बनाउण वास्ते फिर चलाउण वास्ते उस तो बाद लोकतंत्र नूं बचाउण वास्ते। सो इहदे लई हुण भी अगे तो भी असी जे कोई इस तरह का संकट आउंदा है तो असी इन्हां नूं जे कोई साडे तों सलाह मंगूगी सरकार उहदे लई भी तैयार है जे कोई सहयोग मंगणगे उहदे लई भी तैयार है पर इन्हां नूं अपनी होमे ते आ के बशर्ते कि यह संविधान दे दायरे विच रह के कम करन इन्हों मतलब पंजाब के जिहड़े आम लोग है गरीब लोग है उन्होंने ध्यान दे विच रख के ये संकट नहीं खड़े करने चाहिए लोगों लिए काम करना चाहिए लोग जिहड़ियां लोगों दी नीतियां है अशोक जी मेरा सवाल थोड़े तो है उसका जिक्र शशि दे वालों भी किया गया सीगा पछमी बंगाल दे विच भी असी देखा गवर्नर जदों सन जिहड़े हुण साडे उपराष्ट्रपति ने धनखड़ उन्हां नूं लैके जगदीप धनखड़ उन्हां दा ममता बनर्जी दे नाल किस तरह दे नाल टाकरा हुंदा रहा हुण पंजाब दे विच भी अजिही स्थिति बनती जा रही है कई होर थावां ते भी असी देखा जिथे BJP तों अलावा कोई होर सरकार है उत्थे अजिहियां तस्वीरां देखण नूं मिलदियां इस संविधानक संकट नूं किवें सुलझाया जा सकदा है तुहानूं की लगदा इस नूं लैके केंद्र की कर सकदी है राज्यपाल की कर सकदे ने ते सरकार की कर सकदी? देखो केंद्र सरकार राज्यपाल तिना का कोऑर्डिनेशन बहुत जरूरी होंगे हर वो मुद्दा हर वो गल कि जड़ी है पंजाब हित चीज़ स्टेट हित च हो उसके उत्ते उसनू मतलब अमली जामा पलाना गवर्नर का काम होंगे। ठीक है जी। देखो जे गवर्नर साहब ने उन्हें अज भी यही कहा उन्हें सैशन रोकने की गल किते नहीं कही सी उन्होंने कहा मैं कानूनी राय लूंगा गल खत्म उन्होंने अज स्टेटमेंट दे दी पर जिदा दे इन्होंने जवाब बयानबाजी की है। देखो जे गवर्नर ये पूछना है कि तुसी मिस यूज ऑफ फंड्स कर रहे हो बेवजह दे जड़े जड़ी पब्लिसिटी ते पैसे खर्च रहे हो जड़ी प्रोपोगंडा और पॉलिटिक्स हो रही है वह क्यों खर्च रहे हो दा हिसाब तो देना बनता है जी, जी। कि गवर्नर को राइट ही नहीं है पूछण दा 35,000 करोड़ का दसा महीनिया करजा चुक लिया तो वह गवर्नर नूं पूछण दा अधिकार नहीं तुसी तां कह के आए सी कांग्रेस माड़ी BJP माड़ी अकाली दल माड़ा असी पंजाब नूं करजा मुक्त करांगे तुसी जिस स्पीड नाल करजा लै रहे हो उस स्पीड तां पिछले 20 सालां च किसे भी सरकार दी नहीं रही। जेकर पंजाब च लॉ एंड ऑर्डर वध रहा खराब हो रहा है उहदे बारे जे गवर्नर चिंता जाहिर करदा है केंद्र दी एजेंसियां इनपुट्स दे रहियां सी कि पुलिस थाणियां ते जां किसे होर नूं लै के घटना घट सकदी है जदों RPG अटैक होया जे तुहानूं इह कहिंदे आ तुसीं उहनूं मानदे जे मंदर ते अटैक हो जांदा देखो मैं एक पंजाबी होण दे नाते राजनीति तो उपर उठ के कहना जे पंजाब की अमन शांति भंग हुंदी है ते ना उत्थे BJP सुरक्षित है ना कांग्रेस सुरक्षित है ना अकाली दल सुरक्षित है ना आम आदमी पार्टी सुरक्षित है जी। जे इस चीज़ दे नहीं जे इस चीज़ लई इहनां नूं सवाल पुछया जांदा है ते कहिंदे तू कौन मैं खामखा तुसीं क्यों पुछदे हो
ਔਰ ਪੰਜਾਬ ਦੇ ਲੋਕ ਇਸ ਚੀਜ਼ ਨੂੰ ਲੈ ਕੇ ਚਿੰਤਿਤ ਹੈ। ਠੀਕ ਹੈ ਅਸ਼ੋਕ ਜੀ, ਆਰੋਪ ਜੇ ਤੁਸੀਂ ਇਹਨਾਂ ਨੂੰ ਸਵਾਲ ਕਰੋ, ਸੌਰੀ ਇੱਕ ਮਿੰਟ, ਇਹਨਾਂ ਨੂੰ ਸਵਾਲ ਕਰੋ, ਇਹ ਸਵਾਲ ਦਾ ਜਵਾਬ ਸਵਾਲ ਨਾ ਦੇ ਰਿਹਾ, ਸਾਰੀ ਡਿਬੇਟ 'ਚ ਸਵਾਲ ਦਾ ਜਵਾਬ ਸਵਾਲ ਨਾ ਦੇ ਰਿਹਾ। ਤੁਸੀਂ ਪੰਜਾਬ ਦੇ ਲੋਕਾਂ ਨੂੰ ਕਿਉਂ ਨਹੀਂ ਇਹ ਦੱਸਦੇ ਕਿ ਡਰੱਗ ਇਹ ਪਹਿਲਾਂ ਇਹ ਕਹਿੰਦੇ ਨਸ਼ਾ ਸੀਗਾ, ਅਸੀਂ ਕਹਿੰਦੇ ਠੀਕ, ਪਹਿਲਾਂ ਕਦੀ ਮਹਿਲਾਵਾਂ ਦੀਆਂ ਵੀਡੀਓਜ਼ ਵਾਇਰਲ ਨਹੀਂ ਹੁੰਦੀਆਂ ਸੀ ਓਵਰਡੋਸ ਡਰੱਗ ਨਾਲ, ਪਹਿਲਾਂ ਕਵੀ ਪਹਿਲਾਂ ਕਦੀ ਨੌਵੀਂ 'ਚ ਪੜ੍ਹਨ ਵਾਲਾ ਬੱਚਾ। ਅਸ਼ੋਕ ਜੀ ਠੀਕ ਹੈ, ਅਸ਼ੋਕ ਜੀ ਠੀਕ ਹੈ ਠੀਕ ਹੈ ਸਰ, ਮੈਂ ਉਹਨਾਂ ਤੋਂ ਜਵਾਬ ਲੈ ਲੈਣਾ, ਇਸ ਦਾ ਜਵਾਬ ਜ਼ਰੂਰ ਮੈਂ ਉਮੀਦ ਕਰਾਂਗੇ ਕਿ ਉਹ ਜਵਾਬ ਦੇਣਗੇ। ਠੀਕ ਹੈ ਸ਼ਸ਼ੀ ਵੀਰ, ਤੁਸੀਂ ਇਹਦਾ ਜਵਾਬ ਦੇ ਦਿਓ, ਜੋ ਅਸ਼ੋਕ ਜੀ ਕਹਿ ਰਹੇ ਨੇ ਉਸ ਦੇ ਉੱਤੇ ਜਵਾਬ ਦੇ ਦਿਓ ਆਪਣਾ। ਅਸ਼ੋਕ ਜੀ, ਜਿਸ ਤਰੀਕੇ ਦੇ ਨਾਲ ਪੰਜਾਬ ਨੂੰ ਬਦਨਾਮ ਕਰਨ ਵਾਸਤੇ ਇੱਕ ਮਹਿਲਾਵਾਂ ਜਾਂ ਦੂਜੇ ਪਾਸੇ ਲੈ ਕੇ ਜਾ ਰਹੇ ਕਿ ਵੱਲੋਂ ਵੀ ਦਾ ਬੱਚੇ ਨੂੰ ਡਰੱਗ ਤੇ ਸ਼ਸ਼ੀ ਵੀਰ ਦੀ ਪੰਜਾਬ ਨੂੰ ਬਦਨਾਮ ਕਰ ਰਹੇ ਸੱਚਾਈ ਹੈ। ਜਵਾਬ ਸੁਣ ਲਓ, ਜਵਾਬ ਸੁਣ ਲਓ, ਜਵਾਬ ਸੁਣ ਲਓ, ਤੁਹਾਡੇ ਕੋਲ ਸੁਣਿਆ ਨਹੀਂ ਜਾਣਾ, ਜਵਾਬ ਸੁਣ ਲਓ, ਸੁਣ ਲਓ, ਤੁਹਾਡੇ ਕੋਲ ਸੁਣਿਆ ਨਹੀਂ ਜਾਣਾ। ਹਿੰਦੁਸਤਾਨ ਦੀ ਸਭ ਤੋਂ ਵੱਡੀ ਖੇਪ ਡਰੱਗਸ ਦੀ ਜਿਹੜੀ ਅਡਾਨੀ ਪੋਰਟ ਤੋਂ ਫੜੀ ਗਈ, ਉਹਦੇ ਵਾਸਤੇ ਉੱਤੇ ਜਦੋਂ ਸੈਂਟਰ ਏਜੰਸੀਜ਼ ਆ ਜਾਂ ਮੋਦੀ ਸਰਕਾਰ ਹੈ, ਸਾਇਲੈਂਟ ਕਿਉਂ ਆ? ਪਹਿਲੀ ਗੱਲ। ਦੂਸਰੀ ਗੱਲ, ਜਿਸ ਤਰੀਕੇ ਦੇ ਨਾਲ ਨਸ਼ੇ ਦੇ ਉੱਤੇ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਬੀਜੇਪੀ ਦੇ ਵੱਲੋਂ, ਕਿਉਂਕਿ ਬੀਜੇਪੀ ਇਸ ਸਮੇਂ ਸੱਤਾ ਦੇ ਵਿੱਚ ਨਹੀਂ ਹੈ, ਬੀਜੇਪੀ ਦੇ ਅਕਾਲੀ ਦਲ ਦੋਵੇਂ ਭਾਈਵਾਲ ਸੀਗੇ ਜਿਸ ਤਰੀਕੇ ਜਦੋਂ ਸਭ ਤੋਂ ਵੱਧ ਚਰਨ ਦੇ ਉੱਤੇ ਇਹਨੇ ਫਹਰਾਇਆ, ਕਿਉਂਕਿ ਡਰੱਗਸ ਐਸਾ ਇਸ਼ੂ ਹੈ ਜਿਹਨੂੰ ਸਿਸਟਮੈਟਿਕ ਵੇ ਦੇ ਨਾਲ ਖਤਮ ਕੀਤਾ ਜਾ ਸਕਦਾ ਹੈ, ਚਾਹੇ ਰੋਜ਼ਗਾਰ ਦੇਣ ਦੀ ਗੱਲ ਹੋਵੇ ਪੰਜਾਬ ਦੇ ਯੂਥ ਨੂੰ, ਚਾਹੇ ਉਹਦੇ 'ਤੇ ਸਖਤੀ ਕਰਨ ਦੀ ਗੱਲ ਹੈ, ਚਾਹੇ ਪੁਲਿਸ ਵੱਲੋਂ ਰਿਕਵਰੀ ਕਰਨ ਦੀ ਗੱਲ ਹੈ, ਚਾਹੇ ਰੇਡ ਮਾਰਨ ਦੀ ਗੱਲ ਹੈ, ਚਾਹੇ ਵੱਖ ਵੱਖ ਥਾਵਾਂ 'ਤੇ ਬਣਾ ਕੇ ਟੀਮਾਂ ਬਣਾ ਕੇ ਇਮੀਡੀਏਟ ਰੇਡ ਕਰਨ ਦੀ ਗੱਲ ਸੀਗੀ। ਸੋ ਹਰ ਪਾਸੇ ਤੁਸੀਂ ਦੇਖੋਗੇ ਕਿ ਜਿੰਨੀ ਰਿਕਵਰੀ ਇਸ ਟਾਈਮ ਦੇ ਉੱਤੇ ਕੀਤੀ ਗਈ ਹੈ ਡਰੱਗਸ ਨੂੰ ਲੈ ਕੇ ਜਾਂ ਨਸ਼ੇ ਦੇ ਜਿਹੜੇ ਫੜੇ ਗਏ ਨੇ, ਇਸ ਟਾਈਮ 'ਤੇ ਸਭ ਤੋਂ ਵੱਧ ਭਗੌੜੇ ਸੀਗੇ ਜਿਹੜੇ ਐੱਫ ਆਈ ਆਰ ਦੇ ਵਿੱਚ ਨਸ਼ਿਆਂ ਦੇ ਵਿੱਚ, ਹੁਣ ਇਸ ਟਾਈਮ ਦੇ ਉੱਤੇ ਸਭ ਤੋਂ ਵੱਧ ਭਗੌੜੇ ਇਸ ਟਾਈਮ ਦੇ ਵਿੱਚ ਫੜੇ ਗਏ, ਕੋਈ 90-80 ਦਾ ਸੀਗਾ, ਕੋਈ 91 ਦਾ ਸੀਗਾ, ਕੋਈ 92 ਦਾ ਸੀਗਾ, ਵੱਖ ਵੱਖ ਸਟੇਟਾਂ ਤੋਂ ਬਾਕੀ ਪੁਲਿਸ ਦੀ ਹੈਲਪ ਦੇ ਨਾਲ ਅਸੀਂ ਫੜ ਕੇ ਲੈ ਕੇ ਆਉਂਦੇ ਨਸ਼ੇ ਦੇ ਕੇਸਾਂ ਦੇ ਵਿੱਚ। ਮਾਨ ਸਰਕਾਰ ਡੇ ਵਨ ਤੋਂ ਸੀਰੀਅਸ ਇਸ ਮੁੱਦੇ ਨੂੰ ਲੈ ਕੇ, ਮਾਨ ਸਰਕਾਰ ਘੱਟੋ ਘੱਟ ਇਨਵੋਲਵ ਤਾਂ ਨਹੀਂ ਹੈਗੀ ਇਹਨਾਂ ਕੰਮਾਂ ਦੇ ਵਿੱਚ। ਤੁਸੀਂ ਜਦੋਂ 10 ਸਾਲ ਸਰਕਾਰ ਰਹੀ ਬੀਜੇਪੀ, ਤੁਸੀਂ ਡਿਬੇਟਾਂ 'ਚ ਆਮ ਸੁਣਿਆ ਹੋਊਗਾ ਬੀਜੇਪੀ ਦੇ ਪ੍ਰਵਕਤਾ ਕਹਿੰਦੇ ਸੀਗੇ ਕਿ ਉਹ ਯਾਰ ਅਕਾਲੀ ਦਲ ਨੇ ਨਸ਼ਾ ਫੈਲਾਇਆ ਜਿਹਦੇ ਕਰਕੇ ਅਸੀਂ ਹਾਰੇ, ਸਾਡਾ ਪਾਰਟੀਸਪੇਸ਼ਨ ਨਹੀਂ ਸੀਗਾ, ਸਾਡਾ ਪਾਰਟੀਸਪੇਸ਼ਨ ਬਹੁਤ ਘੱਟ ਸੀਗਾ। ਸੋ ਕਿਸੇ ਨਾ ਕਿਸੇ ਜਿਸ ਤਰੀਕੇ ਨਾਲ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਗੁਜਰਾਤ ਦੇ ਵਿੱਚ ਇਲੀਗਲ ਦਾਰੂ ਵਰਤਾਈ ਜਾਂਦੀ ਹੈ, ਉੱਥੇ ਕਿੰਨੇ ਬੰਦੇ ਐਕਸਪਾਇਰ ਹੋ ਜਾਂਦੇ ਨੇ ਉਹਦੇ 'ਤੇ ਜਾ ਕੇ ਸਾਇਲੈਂਟ ਹੋ ਜਾਂਦੇ ਨੇ। ਯੂਪੀ ਦੇ ਵਿੱਚ ਜਦੋਂ ਦਿਨ ਦਿਹਾੜੇ ਕਤਲ ਹੋ ਰਹੇ ਨੇ ਉੱਥੇ ਯੂਪੀ ਦੇ ਵਿੱਚ, ਜਾਂ ਜਦੋਂ ਉੱਥੇ ਵੀਡੀਓ ਸਾਹਮਣੇ ਆਉਂਦੀਆਂ ਉਦੋਂ ਤੁਸੀਂ ਸਾਇਲੈਂਟ ਹੋ ਜਾਂਦੇ ਹੋ, ਪਰ ਜਦੋਂ ਪੰਜਾਬ ਨੂੰ ਭੰਡਣ ਦੀ ਗੱਲ ਆਉਂਦੀ ਹੈ, ਤੁਸੀਂ ਬੀਜੇਪੀ ਵਾਲੇ ਇੱਕ ਸੁਰ ਹੋ ਕੇ ਜਿਸ ਤਰੀਕੇ ਨਾਲ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਨੇ, ਜਿਹੜਾ ਸਿਸਟਮ ਵਿਗੜਿਆ ਹੋਇਆ, ਚਾਹੇ ਗੈਂਗਸਟਰ ਹੈ ਚਾਹੇ ਨਸ਼ਾ ਹੈ, ਪੰਜਾਬ ਦੇ ਵਿੱਚ ਇੱਕ ਦਿਨ 'ਚ ਨਹੀਂ ਆਇਆ, ਜਿਸ ਤਰੀਕੇ ਨਾਲ ਫੈਲਾਇਆ ਗਿਆ, ਇਹਨੂੰ ਰਾਜਨੀਤਿਕ ਸੰਰਕਸ਼ਣ ਰਿਹਾ ਹੈ, ਰਾਜਨੀਤਿਕ ਨੇਤਾ ਇਹਨਾਂ ਨੂੰ ਜਿਸ ਤਰੀਕੇ ਨਾਲ ਵਧਾਉਂਦੇ ਫੁਲਾਉਂਦੇ ਰਹੇ ਨੇ, ਉਹਦੇ 'ਤੇ ਸਿਸਟਮੈਟਿਕ ਵੇ ਦੇ ਨਾਲ ਮਾਨ ਸਰਕਾਰ ਕੰਮ ਕਰ ਰਹੀ ਹੈ, ਚਾਹੇ ਪੰਜਾਬ ਪੁਲਿਸ ਉਹਦੇ 'ਤੇ ਬਿਲਕੁਲ ਸਖਤੀ ਦੇ ਨਾਲ ਕੰਮ ਕਰਦੀ ਪਈ ਹੈ, ਕਿਸੇ ਨੂੰ ਭਾਈ ਭਤੀਜਾਵਾਦ ਸਮਝ ਕੇ ਕਿਸੇ ਨੂੰ ਛੱਡਿਆ ਨਹੀਂ ਜਾ ਰਿਹਾ। ਕੋਈ ਵੀ ਬੰਦਾ ਸੀ ਆਪਦੇ ਨਹੀਂ ਛੱਡਦੇ ਪਏ, ਦੂਸਰੇ ਬਹੁਤ ਦੂਰ ਦੀ ਗੱਲ ਹੈ, ਅਗਰ ਕੋਈ ਇਨਵੋਲਵ ਹੈ ਉਹਦੇ ਖਿਲਾਫ ਵੀ ਸੇਮ ਕਾਰਵਾਈ ਕੀਤੀ ਜਾ ਰਹੀ ਹੈ, ਕਿਸੇ ਨੂੰ ਵੀ ਪ੍ਰੋਟੈਕਟ ਨਹੀਂ ਕੀਤਾ ਜਾ ਰਿਹਾ। ਐਟਲੀਸਟ ਮਾਨ ਸਰਕਾਰ ਇੱਕ ਚੀਜ਼ ਸ਼ੋਰ ਕਰਦੀ ਪਈ ਹੈ, ਮਾਨ ਸਰਕਾਰ ਕਿਸੇ ਵੀ ਡਰੱਗਸ ਜਾਂ ਨਸ਼ੇ ਵਾਲੇ ਨੂੰ ਪ੍ਰੋਟੈਕਟ ਨਹੀਂ ਕਰਦੀ ਪਈ, ਨਾ ਹੀ ਉਹਦਾ ਕਿਤੇ ਵੀ ਸੰਰਕਸ਼ਣ ਕਰਦੀ ਪਈ, ਨਾ ਹੀ ਥਾਣੇ ਦੇ ਵਿੱਚ, ਨਾ ਹੀ ਬਾਹਰ ਕਿਤੇ। ਸੋ ਸਭ ਨੂੰ ਲੋਕਾਂ ਨੂੰ ਜ਼ਾਹਰ ਹੈ ਕਿ ਕਿਸ ਤਰੀਕੇ ਦੇ ਨਾਲ ਨਸ਼ਾ ਫੈਲਿਆ, ਚਾਹੇ ਸਿੰਥੈਟਿਕ ਡਰੱਗ ਸੀਗਾ ਚਾਹੇ ਦੂਸਰਾ ਡਰੱਗ ਸੀਗਾ। ਸੋ ਮਾਨ ਸਰਕਾਰ ਉਹਦੇ 'ਤੇ ਕੰਮ ਕਰਦੀ ਪਈ ਹੈ, ਜਿਹਦੇ ਰਿਜ਼ਲਟ ਸਾਹਮਣੇ ਆ ਰਹੇ ਨੇ, ਸਾਡੀ ਕਮਿਟਮੈਂਟ ਹੈਗੀ ਹੈ ਪੰਜਾਬ ਦੇ ਲੋਕਾਂ ਦੇ ਨਾਲ, ਇਹਨੂੰ ਬਿਲਕੁਲ ਜੜੋਂ ਖਤਮ ਕੀਤਾ ਜਾਏਗਾ, ਪਰਮਵੀਰ ਜੀ ਛੋਟਾ ਹੀ ਜਵਾਬ ਦੇਣਾ, ਸਮਾਂ ਘੱਟ ਹੈ, ਫਿਰ ਮੈਂ ਅਸ਼ੋਕ ਸਰੀਨ ਜੀ ਤੋਂ ਤੇ ਜਸਵਿੰਦਰ ਜੀ ਤੋਂ ਵੀ ਛੋਟਾ ਛੋਟਾ ਜਵਾਬ ਲਵਾਂ। ਪਰਮਵੀਰ ਜੀ ਪਲੀਜ਼। ਦੇਖੋ ਗੁਰਪ੍ਰੀਤ ਜੀ, ਅੱਜ ਪੰਜਾਬ ਦੇ ਲੋਕਾਂ ਦੀ ਬਦਕਿਸਮਤੀ ਇਹ ਹੈ ਵੀ ਜਿਹੜੀ ਸਾਡੀ ਸਰਕਾਰ ਹੈ ਨਾ, ਉਹ ਪੰਜਾਬ ਦੀ ਗੱਲ ਕਦੀ ਨਹੀਂ ਕਰੇਗੀ ਵੀ ਪੰਜਾਬ ਲਈ ਉਹ ਕੀ ਕਰ ਰਹੇ ਹੈ। ਜਦੋਂ ਵੀ ਇਹਨਾਂ ਕੋਲੋਂ ਸਵਾਲ ਪੁੱਛਿਆ ਜਾਂਦਾ ਹੈ ਤੇ ਇਹ ਬਾਕੀ ਸਟੇਟਾਂ ਦੇ ਨਾਲ ਕੰਪੈਰੀਜ਼ਨ ਲੈ ਕੇ ਬਹਿ ਜਾਂਦੇ, ਇਹ ਅੱਜ ਤੱਕ ਇਹ ਨਹੀਂ ਦੱਸ ਸਕੇ ਵੀ ਇਹਨਾਂ ਨੇ ਪੰਜਾਬ ਦੇ ਵਿੱਚ ਚਾਹੇ ਡਰੱਗਸ ਹੋਵੇ, ਚਾਹੇ ਲਾਅ ਐਂਡ ਆਰਡਰ ਸਿਚੁਏਸ਼ਨ ਹੋਵੇ, ਚਾਹੇ ਲੋਕਾਂ ਨਾਲ ਕੀਤੇ ਵਾਅਦੇ ਕਰਨ ਦਾ ਜਿਹੜਾ ਵਾਅਦਾ ਹੋਵੇ, ਚਾਹੇ ਬੱਚਿਆਂ ਦੇ ਭਵਿੱਖ ਦੀ ਗੱਲ ਹੋਵੇ, ਚਾਹੇ ਸਾਡੇ ਜਿਹੜੇ ਨੌਜਵਾਨ ਜਿਨ੍ਹਾਂ ਨੂੰ ਇਹਨਾਂ ਨੇ ਲਾਰਾ ਲਾ ਕੇ ਜਿਹੜੇ ਸੜਕਾਂ ਤੇ ਅੱਜ ਡਾਂਗਾ ਖਾ ਰਹੇ ਨੇ ਪੁਲਿਸ ਦੀ, ਉਹਨਾਂ ਲਈ ਇਹ ਕੀ ਕਰ ਰਹੇ ਨੇ, ਇਹ ਇਸ ਗੱਲ ਦਾ ਜਵਾਬ ਕਦੀ ਨਹੀਂ ਦੇਣਗੇ। ਇਹ ਹਮੇਸ਼ਾ ਜਦੋਂ ਇਹਨਾਂ ਕੋਲੋਂ ਪੁੱਛਿਆ ਜਾਏਗਾ, ਇਹ ਕੰਪੈਰੀਜ਼ਨ ਦੇ ਵਿੱਚ ਜਾਣਗੇ। ਉਹ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਪੰਜਾਬ ਦੇ ਲੋਕਾਂ ਨੇ ਤੁਹਾਨੂੰ ਚੁਣਿਆ, ਨਾ ਗੁਜਰਾਤ ਦੇ ਲੋਕਾਂ ਨੇ ਚੁਣਿਆ ਤੁਹਾਨੂੰ, ਨਾ ਹਿਮਾਚਲ ਦੇ, ਨਾ ਰਾਜਸਥਾਨ ਦੇ, ਕਿਸੇ ਹੋਰ ਦੇ, ਤਾਂ ਤੁਸੀਂ ਪੰਜਾਬ ਦੇ ਲੋਕਾਂ ਦੇ ਲਈ ਕੀ ਕੰਮ ਕਰ ਰਹੇ ਹੋ ਉਹ ਸਾਨੂੰ ਦੱਸੋ। ਦੂਸਰੀ ਗੱਲ ਜਿਹੜੀ ਰਿਕਵਰੀ ਦੀ ਗੱਲ ਕਰ ਰਹੇ ਹਾਂ, ਦੇਖੋ ਡਰੱਗਸ ਜਿਹੜੇ ਹੈਗੇ ਆ ਰਿਕਵਰ ਜਿਹੜੇ ਹੋ ਰਹੇ ਆ, ਉਹਦੇ 'ਚ ਇਨਕਰੀਜ਼ ਇਸ ਲਈ ਹੋ ਰਿਹਾ ਕਿਉਂਕਿ
ਤੁਸੀਂ ਇਲੀਗਲ ਵੈਪਨਸ ਦੀ ਗੱਲ ਕਰੋ, ਇਹ ਡਾਟਾ ਸਰਕਾਰ ਨੇ ਦਿੱਤਾ, ਅੱਜ ਜਿਹੜਾ ਇਨਕਰੀਜ਼ ਹੋ ਗਿਆ 200% ਇਲੀਗਲ। ਠੀਕ ਹੈ ਪਰਮਵੀਰ ਜੀ, ਮੈਂ ਛੋਟਾ ਜਵਾਬ ਉਹਨਾਂ ਤੋਂ ਬਾਕੀ ਤੋਂ ਵੀ ਲੈ ਲਾਂ। ਰਿਕਵਰੀ ਹੋ ਰਹੀ ਹੈ ਤਾਂ ਅਸੀਂ ਗੱਲ ਇਹ ਕਰੀਏ ਵੀ ਅਸੀਂ ਪੰਜਾਬ ਲਈ ਕੀ ਕਰ ਰਹੇ ਹਾਂ। ਠੀਕ ਹੈ, ਪੰਜਾਬ ਲਈ ਕੀ ਕੀਤਾ ਜਾ ਰਿਹਾ? ਅਸ਼ੋਕ ਜੀ ਤੋਂ ਵੀ ਜਵਾਬ ਲੈ ਲਾਂ ਇੱਕ ਲਾਸਟ। ਤੇ ਇਹ 10 ਸਾਲ 15 ਸਾਲ ਦੀ ਗੱਲ ਕਰ ਰਹੇ ਹੋ ਤੁਸੀਂ, ਇਹ ਭੰਡੀ ਪ੍ਰਚਾਰ ਬਹੁਤ ਕਰ ਚੁੱਕੇ ਹੋ, ਪਰ ਤੁਸੀਂ ਹੁਣ ਇਹ ਦੱਸੋ ਕਿ ਪੰਜਾਬ ਲਈ ਕੀ ਕਰ ਰਹੇ ਹੋ। ਅਸ਼ੋਕ ਜੀ, ਮੈਂ 2 ਮਿੰਟ ਲੈਣੇ ਆ। ਮੇਰੇ ਵੀਰ ਆਮ ਆਦਮੀ ਪਾਰਟੀ ਦੇ ਪ੍ਰਵਕਤਾ ਮਿੱਤਰ ਨੇ ਆਪਣੀ ਗੱਲ ਰੱਖਣੀ ਹੈ, ਬਹੁਤ ਵਧੀਆ। ਇਹ ਕਹਿੰਦੇ ਅਸੀਂ ਡਰੱਗ ਦੇ ਮਾਮਲੇ 'ਚ ਇੰਟਰਫੇਅਰ ਨਹੀਂ ਕਰਦੇ। ਇੱਕ ਪੁਲਿਸ ਸਰਚ ਆਪਰੇਸ਼ਨ ਕਰਦੀ ਹੈ ਅਤੇ ਇਹਨਾਂ ਦੀ MLA ਜੀ ਸਰਆਮ ਖੜੀ ਹੋ ਕੇ ਪਬਲਿਕ ਡੋਮੇਨ 'ਚ ਵੀਡੀਓ ਵਾਇਰਲ ਹੈ, ਉਹ ਕਹਿੰਦੀ ਤੁਸੀਂ ਮੇਰੇ ਤੋਂ ਬਗੈਰ ਪੁੱਛੇ ਅੰਦਰ ਕਿੱਦਾਂ ਚਲੇ ਗਏ। ਪੁਲਿਸ ਤਾਂ ਇਹਨਾਂ ਦੀ ਮਰਜ਼ੀ ਤੋਂ ਬਗੈਰ ਥਾਣੇ ਤੋਂ ਬਾਹਰ ਨਹੀਂ ਆ ਸਕਦੀ, ਕਿਸੇ ਦੇ ਘਰ ਨਹੀਂ ਜਾ ਸਕਦੀ, ਆਰੋਪੀ ਫੜ ਨਹੀਂ ਸਕਦੀ। ਧੰਨਵਾਦ ਕਰਦਾ, ਮਾਫ਼ੀ ਚਾਹਾਂਗਾ, ਸਮਾਂ ਇਜਾਜ਼ਤ ਨਹੀਂ ਦਿੰਦਾ। ਤੁਸੀਂ ਸਾਰੇ ਸਾਡੇ ਨਾਲ ਅੱਜ ਦੀ ਇਸ ਚਰਚਾ ਦੇ ਵਿੱਚ ਜੁੜੇ ਤੇ ਗੱਲ ਇਹੀ ਕਹੀ ਜਾ ਰਹੀ ਹੈ, ਇਹੀ ਕਿਹਾ ਜਾ ਰਿਹਾ, ਇੱਕ ਦੂਜੇ ਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ। ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ BJP ਜੋ ਹੈ ਅੜਿੱਕੇ ਡਾ ਰਹੀ ਹੈ, BJP ਕਹਿ ਰਹੀ ਹੈ ਕਿ ਆਮ ਆਦਮੀ ਪਾਰਟੀ ਜਾਣ ਬੁੱਝ ਕੇ ਅਜਿਹਾ ਕਰ ਰਹੀ ਹੈ, ਜਦਕਿ ਕਾਂਗਰਸ ਇਹ ਕਹਿ ਰਹੀ ਹੈ ਕਿ ਆਮ ਆਦਮੀ ਪਾਰਟੀ ਅਤੇ BJP ਜੋ ਨੇ ਮਿਲੀਆਂ ਹੋਈਆਂ ਨੇ ਅਤੇ ਇਹਨਾਂ ਦੋਹਾਂ ਵੱਲੋਂ ਜਾਣ ਬੁੱਝ ਕੇ ਅਜਿਹਾ ਕੀਤਾ ਜਾ ਰਿਹਾ ਲੋਕਾਂ ਦਾ ਧਿਆਨ ਭਟਕਾਉਣ ਦੇ ਲਈ। ਪਰ ਅਸਲ ਸੱਚ ਕੀ ਹੈ ਇਹ ਲੋਕ ਜਾਣਦੇ ਨੇ, ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਾਫ਼ ਵੀ ਹੋ ਜਾਵੇਗਾ ਕਿ ਆਖਰ ਕੌਣ ਕੋਈ ਵੀ ਜੋ ਹੈ ਅਜਿਹਾ ਕਿਉਂ ਕਰ ਰਿਹਾ। ਖੈਰ, ਅੱਜ ਦੀ ਇਸ ਪੇਸ਼ਕਸ਼ 'ਚ ਇੰਨਾ ਹੀ, ਮੈਨੂੰ ਦੇ ਇਜਾਜ਼ਤ, ਧੰਨਵਾਦ।